ਪਲੇਟ ਨੂੰ ਮੇਰੇ ਨੂੰ ਕਰੋ ਜੰਗਾਲ ਪਊਗਾ ਠੀਕ ਹੈ ਦੁਬਾਰਾ ਕਰਕੇ ਦਊਂਗਾ ਤੇ ਨਾਲੇ ਜੇ ਸਾਫ਼ ਹੋਣ ਵਾਲੀ ਸਾਫ਼ ਕਰਕੇ ਦਊਂਗਾ ਠੀਕ ਹੈ ਭਾਈ ਦੋ ਸਾਲ ਦਾ ਕਹਿ ਦਿੰਦਾ ਦੋ ਸਾਲ ਤੱਕ ਠੀਕ ਹੈ ਪਲੇਟ ਜੇ ਜੰਗਾਲ ਪੈ ਜਾਊਗਾ ਜੇ ਪੈ ਵੀ ਜਾਊਗਾ ਸਾਫ਼ ਵੀ ਕਰਕੇ ਦਊਂਗਾ लाडी भाजी हो गए बिल्ला भरा अपना हो गया सारे जिदा भी मतलब जिन्या भी होर शॉपा समान लेना चाहते हैं भाई ना कॉन्टेक्ट कर सकते होला महला आया तो इस करके बहुत जो अपने भरा उन्होंने स्पेशल स्पेशल चीजा जी ला के लेके जाइया ट्रेटर से उन्होंने जी अब बहुत घेंट वीडियो होने वाली है दोस्तों की हाल चाल एक होर नवी वीडियो मैं अपने भरावां दा वेलकम करदा हां तो बहुत घेंट वीडियो स्पेशल होने वाली है थंबनेल तो तुम्हें पता लग ही गया होना तो इंट्रो तो आप हमने भरा दे कोल आए हैं जी एन डबल्यू तो आप पहला भी कहा पुरानी वीडियो के आप क्रोम एक्सेसरी की जी वीडियो लेके आवेंगे तो पर आप थोड़ा जा लेट हो गए पर लेट इस करके हुए क्योंकि कुछ स्पेशल लेके आना है ना भाजी तो होला महला आया तो इस करके बहुत जो अपने भरा उन्होंने स्पेशल स्पेशल चीज़ा जी ला के लेके जाइया ट्रेटर से उन्होंने जी अब बहुत घेंट वीडियो होने वाली है तो जिन्हें मेरे वीर क्रोम पसंद करते हैं उन्होंने बहुत वधिया वीडियो होने वाली है तो एक होर चीज़ भाजी का मेरे को ना यूपी वालों भरा जिन्हें भी अपने है उन्होंने जिदा काफ़ी मैसेज कमेंट आते रहे मैंने पहली वीडियो कि जेडे आप हैंडल यूज़ किए ना उन्होंने बहुत उधर डिमांड है आप भी चीज़ें कि कवर करनिया आ तो नाल दी नाल मेरे भरा ना स्किप ना करया करो वीडियो तो बहुत गल्लां जिहड़ियां जरूरी हो रह जांदियां हुंदियां विच विच करन वालियां तो एक होर चीज़ मैं दसना चाहुंदा कि आपां होलसेल रेट जिहड़ा भाजी वह भी स्टार्ट कर लगे स्टार्ट है भाजी हां जी ते कोई भी मेरा वीर दुकान वाला कोई मेरा भरा वीडियो देखदा होवे ते तुसीं भाजी नाल कॉन्टैक्ट कर सकदे किहो जी भी मर्जी चीज़ तुसीं तैयार करवाउणी आ तुसीं फोटो भेज सकदे आ जिद्दां भी मतलब गल्लबात तुहाडी हुंदी आ ते बिल्कुल ऐन घैंट काम पूरा भरा दा आ ते स्पिनर वगैरह तां तुहानूं मैं उदां भी दिखाऊंगा वीडियो दे विच कि इन्ने स्मूथ हुंदे आ कई मैं जिद्दां होर भी भरा अपने काम कई करदे आ पर जे स्पिनर जे इन्ने समूथ नहीं होंगे वह भी चीज़ा आप सारिया कवर करते हैं तो अमने भरा मेरे वालों तो अपने जिन्हें भी भरा वीडियो देखते हैं उन्होंने वालों सब तो पहले तुम सत श्रीकाल बहुत बहुत धन्यवाद है कि वीडियो का मौका दिता तो आप बहुत घेंट घेंट चीज़ों के दिखाने वाले हाँ तो आप पूरी डिटेल जी शेयर करते हैं तो अमने भरा एक बार अपना नंबर इंस्टाग्राम का पेज मैं स्क्रीन पर ऐड कर दूंगा तो लोकेशन दस दौ ਲੋਕੇਸ਼ਨ ਭਾਈ ਹੈਗੀ ਮੇਰੀ ਫਗਵਾੜੇ ਤੋਂ ਹੈਗਾ ਭਾਈ 7-8 ਕਿਲੋਮੀਟਰ ਤੇ ਹੋਣੀ ਸ਼ੌਪ ਰੋਡ ਦੇ ਉੱਤੇ ਹੀ ਆ ਭਾਜੀ ਠੀਕ ਹੈ ਇਹ ਜਿਹੜਾ ਜੰਡਿਆਲੇ ਨੂੰ ਰੋਡ ਜਾਂਦਾ ਹੈ ਜੰਡਿਆਲਾ ਰੋਡ ਆ ਹਾਂਜੀ ਭਾਈ ਠੀਕ ਹੈ ਤੇ ਇੱਥੇ ਤੁਸੀਂ ਆ ਸਕਦੇ 7-8 ਕਿਲੋਮੀਟਰ ਮਸੀਂ ਹੋਣਾ ਮੇਰੇ ਹਿਸਾਬ ਨਾਲ ਫਗਵਾੜੇ ਤੋਂ ਜੋ ਤੁਸੀਂ ਨਿਕਲੋਗੇ ਜੰਡਿਆਲੇ ਵਾਲੇ ਰੋਡ ਤੇ ਤੇ ਬਾਕੀ ਤੁਸੀਂ ਕੰਟੈਕਟ ਕਰ ਸਕਦੇ ਆ ਲੋਕੇਸ਼ਨ ਵਗੈਰਾ ਜੇ ਤੁਸੀਂ ਦੂਰੋਂ ਆਉਣਾ ਤਾਂ ਲੋਕੇਸ਼ਨ ਵੀ ਭਾਈ ਕੋਲ ਮੰਗਵਾ ਸਕਦੇ ਆ ਤੁਹਾਨੂੰ ਭੇਜ ਦੇਣਗੇ ਤੇ ਬਾਕੀ ਹੁਣ ਆਪਾਂ ਜਿਹੜੀ ਡਿਟੇਲ ਆ ਉਹ ਦੰਨੇ ਆ ਨਾਲ ਦੀ ਨਾਲ ਚੀਜ਼ਾਂ ਜਿਹੜੀਆਂ ਦਿਖਾਉਨੇ ਆ ਉਹ ਚੱਲੀਆਂ ਚੀਜ਼ਾਂ ਤੇ ਆਪਾਂ ਜਿੰਨੀਆਂ ਦਿਖਾਈਏ ਵੀ ਓਨੀਆਂ ਘੱਟ ਇੱਥੇ ਪਈਆਂ ਹਨਾ ਵੀ ਬਹੁਤ ਜ਼ਿਆਦੀਆਂ ਚੀਜ਼ਾਂ ਬਹੁਤ ਲੰਬੀ ਵੀਡੀਓ ਵੀ ਹੋ ਸਕਦੀ ਜੇ ਆਪਾਂ ਕੱਲੀ ਕੱਲੀ ਚੀਜ਼ ਵੀ ਦਿਖਾਉਣ ਲੱਗ ਪਏ ਹਨਾ ਤੇ ਬਹੁਤ ਅਸੈਸਰੀ ਜਿਹੜੀ ਪਈ ਆ ਪਰ ਆਪਾਂ ਤੁਹਾਨੂੰ ਉਹ ਚੀਜ਼ਾਂ ਦਿਖਾਵਾਂਗੇ ਜਿਹੜੀਆਂ ਨਵੀਆਂ ਤਿਆਰ ਹੋਈਆਂ ਆ ਤੇ ਕੁਝ ਅਲੱਗ ਤਿਆਰ ਹੋਈਆਂ ਹੋਈਆਂ ਤੇ ਬਾਕੀ ਜਿਹੜੇ ਤੁਸੀਂ ਥੰਬਨੇਲ ਤੋਂ ਦੇਖ ਲਿਆ ਹੋਣਾ ਕਿ ਕ੍ਰੋਮ ਵੀਲ ਆਪਾਂ ਤਿਆਰ ਕੀਤੇ ਰਿਮ ਹਨਾ ਫਰੰਟ ਤੇ ਬੈਕ ਦੋਨੇ ਸਭ ਤੋਂ ਪਹਿਲਾਂ ਆਪਾਂ ਉਹਨਾਂ ਦੀ ਗੱਲਬਾਤ ਕਰਦੇ ਆ ਤੇ ਉਹ ਬਹੁਤ ਜ਼ਰੂਰੀ ਚੀਜ਼ ਜਿਹੜੀ ਅੱਜ ਕੱਲ ਮਤਲਬ ਚੱਲਦਾ ਪਿਆ ਕੰਮ ਵੀ ਇਹ ਟ੍ਰੈਂਡ 'ਚ ਆਏ ਚੀਜ਼ਾਂ ਜਿਹੜੀਆਂ ਤੇ ਬਾਕੀ ਤੁਸੀਂ ਕ੍ਰੋਮ ਪਹਿਲਾਂ ਚੈੱਕ ਕਰੋ ਬਾਕੀ ਗੱਲਾਂ ਬਾਅਦ 'ਚ ਪਹਿਲਾਂ ਤੁਸੀਂ ਕ੍ਰੋਮ ਚੈੱਕ ਕਰੋ ਤੇ ਕਟਿੰਗ ਵਗੈਰਾ ਸਮੂਥ ਦੇਖੋ ਕਿੰਨੀ ਹੋਈ ਹੋਈ ਐਨ ਤੇ ਅਮਨੇ ਭਰਾ ਕਿਹੜੇ ਟ੍ਰੈਕਟਰ ਦੇ ਆਪਾਂ ਇਹ ਤਿਆਰ ਕੀਤੇ ਆ ਇਹ ਭਾਜੀ ਆਪਣੇ ਫੋਰਡ ਨੂੰ ਵੀ ਪੈ ਜਾਣਗੇ 60 ਨੂੰ ਵੀ ਤੇ ਆਪਣੇ ਮਹਿੰਦਰੇ ਨੂੰ ਵੀ ਪੈ ਜਾਣਗੇ ਛੋਟੀ ਹੱਬ ਵਾਲੇ ਆ ਇਹ ਭਾਜੀ ਪੈ ਜਾਣਗੇ ਸਾਰਿਆਂ ਨੂੰ ਠੀਕ ਆ ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਸਪਿਨਰ ਪਾ ਕੇ ਇਹੋ ਜੀ ਚੀਜ਼ ਤਿਆਰ ਹੋਣੀ ਆ ਹਨਾ ਹਾਂਜੀ ਹਾਂਜੀ ਇਹੋ ਜੀ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਕਿ ਆਪਾਂ ਹੁਣ ਸਪਿਨਰ ਘਮਾਉਂਦੇ ਆ ਤੇ ਤੁਸੀਂ ਇਹਦੀ ਸਮੂਥਨੈਸ ਦੇਖਿਓ ਤੇ ਦੇਖਿਓ ਕਿੰਨਾ ਟਾਈਮ ਚੱਲਦਾ ਕੋਈ ਵੀਡੀਓ ਆਪਾਂ ਵਿੱਚੋਂ ਸਕਿਪ ਨਹੀਂ ਕਰਾਂਗੇ ਕੁਝ ਨਹੀਂ ਕਰਾਂਗੇ ਸਭ ਤੋਂ ਵਧੀਆ ਚੀਜ਼ ਮੈਨੂੰ ਜੀ ਐਨ ਡਬਲਿਊ ਵਾਲੇ ਭਰਾ ਦੀ ਇਹੀ ਲੱਗਦੀ ਆ ਡਿਜ਼ਾਈਨ ਹੀ ਭਾਈ ਨਵਾਂ ਇਹ ਬਿਲਕੁਲ ਠੀਕ ਆ ਅਲੱਗ ਹੀ ਚੀਜ਼ ਹੈ ਮਤਲਬ ਹੈ ਨਾ ਠੀਕ ਹੈ ਵੀਰੇ ਠੀਕ ਆ ਅਤੇ ਬਹੁਤ ਮਤਲਬ ਸਮੂਥ ਹੁੰਦੇ ਆ ਸਪਿਨਰ ਜਿੰਨੇ ਵੀ ਭਰਾ ਦੇ ਹੁੰਦੇ ਆ ਇੱਦਾਂ ਨਹੀਂ ਕਿ ਮਤਲਬ ਥੋੜ੍ਹਾ ਟਾਈਮ ਘੁੰਮੇ ਤਾਂ ਬੰਦ ਹੋ ਗਿਆ ਤੁਸੀਂ ਦੇ ਸਕਦੇ ਹਾਲੇ ਵੀ ਐਨ ਮਤਲਬ ਐਨ ਵਧੀਆ ਚੱਲਦਾ ਪਿਆ ਅਤੇ ਭਾਅ ਜੀ ਜਿੱਦਾਂ ਰਿਮ ਆਪਾਂ ਤਿਆਰ ਕਰਦੇ ਹਾਂ ਇਹ 'ਚ ਜਿੱਦਾਂ ਕਟਿੰਗ ਹੁੰਦੀ ਹੈ ਇਹਦੇ ਨਾਲ ਥੋੜ੍ਹੀ ਬਹੁਤੀ ਮਜ਼ਬੂਤੀ ਘੱਟਦੀ ਕਿ ਕਿੱਦਾਂ ਘੱਟ ਜਾਂਦੀ ਬਾਈ ਮਜ਼ਬੂਤੀ ਇਹ ਚੀਜ਼ ਸ਼ੌਂਕ ਨੂੰ ਰਹਿ ਜਾਂਦੀ ਆ ਠੀਕ ਆ ਮਤਲਬ ਬਾਲਾ ਨਹੀਂ ਧੱਕਾ ਕਰ ਸਕਦੇ ਉਦਾਂ ਕਰ ਸਕਦੇ ਬਾਈ ਵੀ ਪਰ ਮਤਲਬ ਜੇ ਆਪਾਂ ਕਹੀਏ ਵੀ ਬਾਲਾ ਧੱਕਾ ਕਰਨਾ ਟਰਾਲਾ ਟਰੂਲਾ ਪਾ ਕੇ ਫਿਰ ਥੋੜਾ ਹੀ ਪ੍ਰੋਬਲਮ ਆ ਸਕਦਾ ਫਿਰ ਵੀ ਚੱਲ ਜਾਂਦਾ ਜੇ ਬੰਦਾ ਆਪਣਾ ਟਰੈਕਟਰ ਨੇ ਪੈਸੇ ਉਹਨੇ ਆਪ ਲਾਇਆ ਫਿਰ ਉਹ ਚਲਾ ਸਕਦਾ ਆ ਠੀਕ ਹੈ ਕਿਤੇ ਹੋਰ ਨੂੰ ਦੇਵੇਂ ਫਿਰ ਨਹੀਂ ਚਲਣਾ ਬਾਈ ਪਤਾ ਕਿੱਦਾਂ ਫਿਰ ਦੂਸਰਾ ਬੰਦਾ ਜਦੋਂ ਬ੍ਰੇਕ ਮਾਰ ਕੇ ਘੁਮਾਉਂਦਾ ਟਰੈਕਟਰ ਨੂੰ ਨਾ ਫੇ ਪਲੇਟ ਪਾੜਦੀ ਬਾਈ ਠੀਕ ਹੈ ਉਦਾਂ ਨਹੀਂ ਸਿੱਧਾ ਚੱਲਦੇ ਤੇ ਕੋਈ ਪ੍ਰੋਬਲਮ ਨਹੀਂ ਆਊ ਜ਼ੋਰ ਜਿੰਨਾ ਮਰਜ਼ੀ ਲਾਉਂਦਾ ਰਹੇ ਹੈ ਨਾ ਠੀਕ ਹੈ ਤੇ ਇਹ ਚੀਜ਼ਾਂ ਜਿਹੜੀਆਂ ਆਪਾਂ ਪਹਿਲੀਆਂ ਵੀਡੀਓ ਤੁਹਾਨੂੰ ਦੱਸੀ ਦੀਆਂ ਵੀ ਕਟਿੰਗ ਵਗੈਰਾ ਜਿਹੜੀ ਥੋੜ੍ਹੇ ਬਹੁਤੇ ਦੇ ਪ੍ਰੋਬਲਮ ਇਹਦੇ ਵਿੱਚ ਆ ਹੀ ਜਾਂਦੀ ਆ ਤੇ ਜਿਹੜੀ ਭਾਜੀ ਜਿਹੜਾ ਕ੍ਰੋਮ ਕੀਤੀ ਆ
ਇਹਦਾ ਕੀ ਖਰਚਾ ਇਹਦਾ ਕਰੋਮ ਕਰੋਮ ਦਾ ਜੇ ਮਤਲਬ ਵੀਲ ਰਿਮ ਕੋਈ ਬੰਦਾ ਆਪਾਂ ਨੂੰ ਆਪਦੇ ਦਿੰਦਾ ਆ ਜੀ ਜੀ ਤੇ ਕਰੋਮ ਕਰੋਮ ਦਾ ਕੀ ਖਰਚਾ ਆਪਾਂ ਨੂੰ ਇਹਦਾ ਫਿਰ ਪੈ ਜਾਂਦਾ ਇਹਦਾ ਭਾਜੀ ਕਰੋਮ ਕਰੋਮ ਦਾ ਹੀ ਖਰਚਾ ਯਾਰ ਆਪਾਂ ਭਾਜੀ 30-32,000 ਰੁਪਏ ਲਿਆ ਸਾਰਿਆਂ ਦਾ ਵਿੱਚੇ ਆ ਕਟਿੰਗ ਕਰਕੇ ਅੱਛਾ ਜੀ ਕਰੋਮ ਡਰਮ ਇਹ ਵਾਲੇ ਮੋਰਲੇ ਯਾਨੀ ਵਿੱਚੇ ਸਾਰਾ ਤਿਆਰ ਭਾਜੀ ਸੈੱਟ ਠੀਕ ਹੈ ਮੋਰਲੇ ਵਾਲੇ ਵੀ ਹਾਂਜੀ ਮੋਰਲੇ ਵਿੱਚੇ ਕਰੋਮ ਚਾਰੇ ਕਰਕੇ ਕਰੋਮ ਮਤਲਬ ਕਿ ਹੈ ਨਾ ਪਲੇਟ ਕਟਿੰਗ ਕਰਕੇ ਭਾਜੀ ਠੀਕ ਹੈ ਤੇ ਮੋਰਲੇ ਵਾਲੇ ਵੀ ਤੁਹਾਨੂੰ ਆਪਾਂ ਚੈੱਕ ਕਰਵਾਉਂਦੇ ਆ ਕਿਆ ਬਾਤ ਆ ਪੂਰੀ ਭਾਜੀ ਹੁਣ ਬਹੁਤ ਜ਼ਿਆਦਾ ਵਧ ਗਿਆ ਹਰੇਕ ਚੀਜ਼ ਤੇ ਠੀਕ ਹੈ ਭਾਜੀ ਕਰੋਮ ਅੱਗੇ ਭਾਈ ਰੂਸ ਤੋਂ ਹੀ ਆਉਂਦਾ ਹੈਗਾ ਹੁਣ ਉੱਥੇ ਕਰਕੇ ਬਹੁਤ ਜ਼ਿਆਦਾ ਰੋਇਡ ਵਧੇ ਠੀਕ ਹੈ ਭਾਜੀ ਠੀਕ ਹੈ ਤੇ ਬਾਕੀ ਕਰੋਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰੋ ਵੀ ਇਦਾਂ ਨਹੀਂ ਵੀ ਕਿਤੇ ਮਾੜਾ ਮੋਟਾ ਵੀ ਕੋਈ ਕਮੀ ਪੇਸ਼ੀ ਹੋਵੇ ਐਨ ਵਧੀਆ ਕੰਮ ਹੁੰਦਾ ਆ ਤੇ ਆਪਣੇ ਭਰਾ ਇੱਕ ਹੋਰ ਚੀਜ਼ ਵੀ ਆਪਾਂ ਦੱਸਣੀ ਆ ਵੀ ਕਰੋਮ ਲਵਾਉਣੀ ਵੀ ਮਤਲਬ ਜਿੰਨੀ ਜ਼ਰੂਰੀ ਉਨੀ ਉਹਦੀ ਸਾਂਭ ਵੀ ਜ਼ਰੂਰੀ ਬਿਲਕੁਲ ਭਾਈ ਸਾਂਭ ਪਹਿਲਾਂ ਇਹਦੀ ਯਾਰ ਹਾਂ ਜਿੰਨੀ ਆਪਾਂ ਇਹ ਸਾਂਭ ਰੱਖਾਂਗੇ ਨਾ ਉਨਾ ਹੀ ਜ਼ਿਆਦਾ ਟਾਈਮ ਚੱਲੂਗਾ ਕਈ ਭਾਈ ਕਹਿੰਦੇ ਜੰਗਾਲ ਪੈਣ ਲੱਗ ਪੈਂਦਾ ਯਾਰ ਜੇ ਉਹ ਚੀਜ਼ ਦੇ ਉੱਤੇ ਆਪਾਂ ਪਾਣੀ ਲਾ ਕੇ ਨਾ ਥੋੜ੍ਹਾ ਜਿਹਾ ਨਿਕਲ ਪਾਊਡਰ ਵਾਂਗੂ ਜਿੱਦਾਂ ਕਹਿੰਦੇ ਗਾਰਾ ਜਿਹਾ ਕਰ ਦਿਓ ਪਲੇਟਾਂ ਉੱਤੇ ਕੱਪੜਾ ਮਾਰੀ ਚਲੋ ਸਭ ਕੁਝ ਸਾਫ਼ ਹੋ ਜੂਗਾ ਬਾਈ ਠੀਕ ਹੈ ਮਤਲਬ ਪਾਣੀ ਇਹਨੂੰ ਸਭ ਤੋਂ ਜ਼ਿਆਦਾ ਨੁਕਸਾਨ ਜਿਹੜਾ ਪਾਣੀ ਨਾਲ ਹੀ ਹੁੰਦਾ ਆ ਨਾ ਵੀ ਜਿੱਥੇ ਪਾਣੀ ਦਾ ਤਿਪਕਾ ਰਹੇਗਾ ਜਾਂ ਤੋਂ ਕਾਲੀ ਹੋ ਜਾਣੀ ਜਾਂ ਜੰਗਾਲ ਪੈਣਾ ਸ਼ੁਰੂ ਹੋ ਜਾਣਾ ਬਸ ਸਾਫ਼ ਕਰ ਲਓ ਬਾਈ ਜੇ ਕਿਸੇ ਚੀਜ਼ ਨੂੰ ਕਿਸੇ ਦੀ ਜੰਗਾਲ ਪਿਆ ਵੀ ਨਾ ਇੱਕ ਵਾਰੀ ਸਾਫ਼ ਕਰਕੇ ਦੇਖਿਓ ਆਪ ਸਾਫ਼ ਹੋਊਗਾ ਠੀਕ ਹੈ ਤੇ ਬਾਕੀ ਜਿਹੜਾ ਮਤਲਬ ਆਪਾਂ ਪਾਊਡਰ ਮਾਰਦੇ ਆ ਉੱਪਰ ਉਹ ਉਦਾਂ ਮਤਲਬ ਵੀ ਜੇ ਕਿਸੇ ਨੇ ਘਰੇ ਵੀ ਰੱਖਣਾ ਤੋ ਰੱਖ ਸਕਦਾ ਉਹਦੇ ਨਾਲ ਬਾਈ ਉਹ ਪਤਾ ਨਹੀਂ 60-70 ਰੁਪਏ ਕਿਲੋ ਆਵੇ ਜੀ ਅੱਛਾ ਜੀ ਤੋ ਆਰਾਮ ਨਾਲ ਘਰੇ ਰੱਖੂ ਆ ਦੇਖੋ ਹਾਂ ਬਾਈ ਉਹ ਵੀ ਚੱਕਰ ਨਹੀਂ ਤੇ ਮਾੜਾ ਮੋਟਾ ਮਾਰ ਲਓ ਭਾਵੇਂ ਹਫਤੇ ਬਾਅਦ ਮਾਰ ਲਓ ਹਨਾ ਤੇ ਉਹਨੂੰ ਐਨ ਉਹਦੇ ਨਾਲ ਸਫਾਈ ਜਿਹੜੀ ਕਰੋਮ ਨੂੰ ਮਿਲਦੀ ਰਹਿੰਦੀ ਆ ਤੇ ਬਾਕੀ ਜੇ ਮਤਲਬ ਆਪਾਂ ਭਾਜੀ ਜਿੱਦਾਂ ਹੁਣ ਇਹ ਆਪਾਂ ਸੈੱਟ ਜਿਹੜਾ ਆਪਾਂ ਚਾਰਾਂ ਦਾ ਕੀਤਾ ਆ ਇਹ ਆਪਾਂ ਆਪਦੇ ਕੋਲੋਂ ਹੀ ਰਿਮ ਲੈ ਕੇ ਕੀਤਾ ਨਹੀਂ ਬਾਈ ਉਹਨਾਂ ਦਾ ਹੀ ਸਮਾਨ ਸਾਰਾ ਠੀਕ ਆ ਤੇ 32,033 ਲੱਗ ਗਿਆ ਇਹਨਾਂ ਤੇ ਹਨਾ ਤਿਆਰ ਹੋਇਆ ਭਾਈ ਠੀਕ ਆ ਤੇ ਬਾਕੀ ਤੁਸੀਂ ਚੈੱਕ ਕਰੋ ਤੇ ਸਪਿਨਰ ਭਾਜੀ ਸਪਿਨਰ ਜਿਹੜੇ ਨਾਲੇ ਵੈਸੇ ਤਾਂ ਆਪਾਂ ਅਲੱਗ ਯੂਜ਼ ਕੀਤਾ ਕੁਛ ਹਨਾ ਪਹਿਲਾਂ ਨਾਲੋਂ ਡਿਜ਼ਾਈਨ ਜਿਹੜਾ ਹਨਾ ਤੇ ਚੌਂ ਵਾਲਾ ਹਨਾ ਵੈਸੇ ਵੀ ਇਹ ਤੇ ਬਹੁਤ ਸਮੂਥ ਵੀ ਆ ਤੇ ਸਪਿਨਰਾਂ ਦੇ ਬਾਰੇ ਥੋੜਾ ਜਿਹਾ ਦੱਸੋ ਮੈਨੂੰ ਵੀ ਇਹ ਸਪਿਨਰ ਜੇ ਕਿਸੇ ਨੇ ਤਿਆਰ ਕਰਵਾਉਣਾ ਹੋਵੇ ਭਰਾ ਨੇ 16,000 ਦਾ ਸੈੱਟ ਹੋਊਗਾ ਭਾਈ ਤਿਆਰ ਠੀਕ ਚਾਰੇ ਜਾਣੇ ਵੀ ਠੀਕ ਆ ਹਾਂਜੀ ਇਹਨਾਂ ਚੀਜ਼ਾਂ ਦੇ ਵੀ ਹਲੇ ਕੁਝ ਲੱਗੂਗਾ ਅੱਛਾ ਜੀ ਸੋਚਣ ਦੇ ਹਲੇ ਮਤਲਬ ਆਪਾਂ ਸਿਰਫ ਤੁਹਾਡੇ ਲਈ ਜਿੱਦਾਂ ਇੱਕ ਰੇਮ ਆਪਾਂ ਰੱਖਿਆ ਇਧਰਲੀ ਸਾਈਡ ਤੇ ਹਜੇ ਇਧਰ ਸਮਾਨ ਤੁਸੀਂ ਦੇ ਸਕਦੇ ਹੋ ਸਪਿਨਰ ਕਿੰਨੇ ਪਏ ਆ ਤੇ ਹਲੇ ਸੈੱਟ ਹੋਣਗੇ ਤੇ ਫਿਰ ਹੌਲੀ ਹੌਲੀ ਕੰਮ ਜਿੰਨਾ ਵੀ ਚੱਲੂਗਾ ਤੇ ਸਿਰਫ ਆਪਾਂ ਤੁਹਾਨੂੰ ਦਿਖਾਉਣ ਦੇ ਲਈ ਤੇ 2 ਨਟ ਪਾ ਕੇ ਤਾਂ ਆਪਾਂ ਟਕਾਏ ਬਸ ਰੱਖੇ ਹੀ ਆ ਵੀ ਦਿਖਾ ਦੇਈਏ ਆਪਾਂ ਕੀ ਚੀਜ਼ ਨਵੀਂ ਲੈ ਕੇ ਆਏ ਆ ਤੇ ਇਧਰਲੀ ਸਾਈਡ ਵੀ ਤੁਸੀਂ ਦੇ ਸਕਦੇ ਕਟਿੰਗ ਇਹ ਵੀ ਕੁਛ ਨਵੀਂ ਚੀਜ਼ ਭਰਾ ਨੇ ਅੱਗੇ ਜਿੱਦਾਂ ਸਿੱਧੀ ਕਟਿੰਗ ਇਹਨਾਂ ਦੇ ਵਿੱਚ ਕੀਤੀ ਹੋਈ ਆ ਤੇ ਇਹਦੇ ਵਿੱਚ ਕੁਛ ਅਲੱਗ ਹੋਇਆ ਆ ਤੇ ਬਾਕੀ ਜਿੰਨੀਆਂ ਵੀ ਮਤਲਬ ਵੀ GNW ਦਾ ਸ਼ੁਰੂ ਤੋਂ ਆਪਣੇ ਆਪਣੇ ਭਰਾ ਦਾ ਰਿਹਾ ਵੀ ਕੁਛ ਮਤਲਬ ਅਲੱਗ ਲੈ ਕੇ ਆਈਏ ਹਨਾ ਤੇ ਅਲੱਗ ਆਪਾਂ ਲੈ ਕੇ ਆਉਂਦੇ ਵੀ ਰਹੇ ਹਾਂ ਜਿੱਦਾਂ ਸਾਰੇ ਅਲੱਗ ਹੀ ਪਏ ਆ ਤੇ ਆਪਾਂ ਇਹਨਾਂ ਨੂੰ ਰਿਵੀਲ ਨਹੀਂ ਕਰਨਾ ਕਿਉਂਕਿ ਮੇਰੇ ਕਈ ਵੀਰ ਜਿਹੜੇ ਹੈਗੇ ਟ੍ਰੈਕਟਰਾਂ ਵਾਲੇ ਉਹ ਇੱਥੇ ਆਣ ਕੇ ਦੇਖ ਸਕਦੇ ਆ ਨਾਲੇ ਉਹਨਾਂ ਨੂੰ ਹੋਊਗਾ ਕਿ ਮਤਲਬ ਕੁਛ ਅਲੱਗ ਲੈ ਕੇ ਚੱਲੇ ਆ ਹਨਾ ਸੋ ਇਸ ਕਰਕੇ ਆਪਾਂ ਵੀਡੀਓ ਦੇ ਵਿੱਚ ਜਿਹੜੇ ਰਿਵੀਲ ਨਹੀਂ ਕਰਨੇ ਤੇ ਆਪਾਂ ਬਸ ਇਦਾਂ ਇਦਾਂ ਤੁਹਾਨੂੰ ਦਿਖਾ ਦੇਣੇ ਅਲੱਗ ਹੀ ਪਏ ਆ ਅਲੱਗ ਤੋਂ ਅਲੱਗ ਹੀ ਪਏ ਆ ਸਪਿਨਰ ਜਿੰਨੇ ਵੀ ਪਏ ਆ ਤੁਸੀਂ ਇੱਥੇ ਵਿਜ਼ਿਟ ਕਰੋ ਮੇਰੇ ਭਰਾ ਦੇ ਕੋਲ ਤੇ ਜਿੰਨਾ ਵੀ ਸਮਾਨ ਤੁਹਾਨੂੰ ਮਿਲੂਗਾ ਕੁਛ ਅਲੱਗ ਮਿਲੂਗਾ ਬਾਕੀ ਥਾਵਾਂ ਦੇ ਨਾਲੋਂ ਤੇ ਇਧਰਲੀ ਸਾਈਡ ਤੇ ਤੁਸੀਂ ਐਕਸੈਸਰੀ ਦੇਖੋ ਤੇ ਆਪਾਂ ਹੁਣ ਆਪਣੇ ਭਰਾ ਜੀ ਦਾ ਟਰਾਲੀਆਂ ਦਾ ਕੰਮ ਵੀ ਨਾਲ ਕੀਤਾ ਹਨਾ ਟਰਾਲੀਆਂ ਦਾ ਵੀ ਹਾਂਜੀ ਕੋਈ ਟਰਾਲੀ ਦਾ ਕੰਮ ਕਿਸੇ ਨੇ ਕਰਾਉਣਾ ਕਰੋਮ ਦਾ ਬਾਈ ਸਾਰਾ ਹੀ ਹੋਊਗਾ ਠੀਕ ਆ ਤਾਂ ਇਧਰ ਦੀ ਚੈੱਕ ਕਰੋ ਵੀ ਕਈ ਵਗੈਰਾ ਵੀ ਐਨ ਹੈਵੀ ਉਦਾਂ ਵੀ ਤੇ ਨਾਲੇ ਮੈਂ ਪਹਿਲਾਂ ਅੰਦਰ ਆਉਂਦੇ ਨੇ ਚੀਜ਼ ਮੈਨੂੰ ਇਹ ਵਧੀਆ ਲੱਗੀ ਬਹੁਤ ਸੋਹਣੀਆਂ ਚੀਜ਼ਾਂ ਕੁੰਡੇ ਜਿਹੜੇ ਕੁੰਡੇ ਨੂੰ ਲੋਕ ਲੋਕ ਕਰਨ ਵਾਲੀਆਂ ਚੀਜ਼ਾਂ ਉਹ ਵੀ ਸਾਰੀਆਂ ਚੀਜ਼ਾਂ ਕਰੋ ਠੀਕ ਆ ਹਾਂਜੀ ਸਾਰੀਆਂ ਜੋ ਕੁਛ ਵੀ ਆਪਾਂ ਸਲਾਂਸਰ ਆ ਟਰਾਲੀ ਦੇ ਭਾਜੀ ਇਹ ਵੀ ਸਾਰੇ ਕਰਾਉਣ ਦੇ ਐਨ ਮਤਲਬ ਸਿਰਾ ਜੀ ਤਿਆਰ ਹੋਊਗੀ ਜਿੱਤੇ ਵੀ ਲੱਗੂਗੀ ਇਹ ਤਾਂ ਤੁਸੀਂ ਦੇ ਸਕਦੇ ਤਿੰਨ ਸਲਾਂਸਰ ਤੇ ਬਾਕੀ ਹੋਰ ਵੀ ਆਪਾਂ ਨਵੀਆਂ ਨਵੀਆਂ ਚੀਜ਼ਾਂ ਹੁਣ ਤੁਹਾਨੂੰ ਗਾਂਹ ਦੀਆਂ ਦਿਖਾਈਆਂ ਨੇ ਇੱਧਰ ਸਪਿਨਰ ਪਏ ਆ ਵੀ ਹਲੇ ਮਤਲਬ ਬਹੁਤ ਸਮਾਨ ਜਿਹੜਾ ਹਲੇ ਇਸ ਟਾਈਮ ਤਿਆਰ ਹੋਣ ਡਿਆ ਆ ਬਹੁਤ ਸੱਪ ਜਿਹੜੇ ਆਪਾਂ ਹਲੇ ਗਾਂਹ ਕੱਢਣੇ ਆ ਹਨਾ ਆਈ ਜਾਣੇ ਬਾਈ ਨਿੱਕੀਆਂ ਨਿੱਕੀਆਂ ਚੀਜ਼ਾਂ ਵੀ ਆਪਾਂ ਤੁਹਾਨੂੰ ਅੱਜ ਦਿਖਾਵਾਂਗੇ ਵੀ ਬਹੁਤ ਨਿੱਕੀਆਂ ਨਿੱਕੀਆਂ ਚੀਜ਼ਾਂ ਵੀ ਆਉਣ ਵਾਲੀਆਂ ਆ ਤੇ ਹੁਣ ਆਪਾਂ ਇੱਧਰਲੀ ਸਾਈਡ ਤੇ ਵੀ ਚੱਲਦੇ ਆ ਤੇ ਨਾਲ ਨਾਲ ਚੀਜ਼ਾਂ ਦਿਖਾਈ ਜਾਂਦੇ ਤੇ ਨਾਲ ਨਾਲ ਆਪਾਂ ਰੇਟ ਵੀ ਤੁਹਾਨੂੰ ਦੱਸੀ ਜਾਂਦੇ ਆ ਤੇ ਆਪਣੇ ਭਰਾ ਜਿਹਦਾ ਹੋਲਸੇਲ ਰੇਟ ਤੇ ਮੇਰੇ ਭਰਾ ਨੇ ਜੇ ਚੱਕਣਾ ਹੋਵੇ ਉਹ ਐਨੀ ਟਾਈਮ ਮਤਲਬ ਵੀ ਤੁਹਾਨੂੰ ਫੋਨ ਕਰ ਸਕਦਾ ਹਾਂਜੀ ਫੋਨ ਕਰ ਲਓ ਬਾਈ ਆਪਾਂ ਕਰ ਲਾਂਗੇ ਤੇ ਜਿਹੜੀ ਵੀ ਚੀਜ਼ ਤੁਹਾਨੂੰ ਚਾਹੀਦੀ ਹੋਵੇ ਉਹ ਤੁਸੀਂ ਦੱਸ ਸਕਦੇ ਭਾਈ ਨੂੰ ਉਹ ਤੁਹਾਨੂੰ ਮਿਲ ਜੂਗੀ ਕੋਈ ਵੀ ਮੇਰਾ ਭਰਾ ਸ਼ੌਪ ਵਾਲਾ ਹੋਵੇ ਜਿਹੜੇ ਮੈਂ ਜਿੱਦਾਂ ਹੁਣ ਮੇਰੇ ਭਰਾ ਗਿੱਲ ਭਰਾ ਹੋ ਗਿਆ ਆਟੋ ਵੀਵਰ ਵਾਲੇ ਲਾਡੀ ਭਾਜੀ ਹੋ ਗਏ ਹਨਾ ਬਿੱਲਾ ਭਰਾ ਆਪਣਾ ਹੋ ਗਿਆ ਇਹ ਸਾਰੇ ਜਿੱਦਾਂ ਵੀ ਮਤਲਬ ਜਿੰਨੀਆਂ ਵੀ ਹੋਰ ਸ਼ੌਪਾਂ ਵਾਲੇ ਸਮਾਨ ਲੈਣਾ ਚਾਹੁੰਦੇ ਆ ਤੁਸੀਂ ਭਾਈ ਨਾਲ ਕੰਟੈਕਟ ਕਰ ਸਕਦੇ ਆ ਤੇ ਜਿੱਦਾਂ ਇਹ ਇਹ ਜ਼ਿਆਦਾਤਰ ਤਾਂ ਆਪਣੇ ਗਿੱਲ ਭਰਾ ਕੋ ਵੀ ਇੱਥੋਂ ਹੀ ਸਮਾਨ ਜਾਂਦਾ ਬਿੱਲੇ ਭਾਜੀ ਕੋਲੋਂ ਵੀ ਜਿੰਨਾ ਵੀ ਅਸੈਸਰੀ ਦਾ ਸਮਾਨ ਇਹੋ ਜਿਹਾ ਹੁੰਦਾ ਹਨਾ ਤੇ ਲਾਡੀ ਭਾਜੀ ਕੋਲੋਂ ਵੀ ਇੱਥੋਂ ਹੀ ਜਾਂਦਾ ਤੇ ਤਿੰਨੇ ਭਰਾ ਜਿਹੜੇ ਆਪਣੇ ਕੰਮ ਵੀ ਬਹੁਤ ਘੈਂਟ ਕਰਦੇ ਆਪਾਂ ਤੁਹਾਨੂੰ ਟ੍ਰੈਕਟਰ ਪਹਿਲਾਂ ਵੀ ਚੈੱਕ ਕਰਵਾਉਂਦੇ
ਜਾਲੀਆਂ ਬਣਾਈਆਂ ਸੀ ਹਨਾ ਨਿਊ ਹਾਲੈਂਡ ਦੇ ਲਈ ਹਾਂਜੀ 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 ਪਰ ਬਹੁਤ ਘੱਟ ਲੋਕਾਂ ਨੇ ਲਗਵਾਈਆਂ ਹਨਾ ਤੇ ਪਰ ਹੈ ਮਤਲਬ ਲੱਗੀ ਹੋਈ ਚੀਜ਼ ਸੋਹਣੀ ਲੱਗਦੀ ਇੱਧਰ ਆਪਾਂ ਇੱਕ ਲਾਇਸੈਂਸ ਤੁਹਾਨੂੰ ਦਿਖਾਵਾਂਗੇ ਵੀ ਉੱਤੇ ਵੀ ਲੱਗੀਆਂ ਹੋਈਆਂ ਆ ਚੀਜ਼ ਲੱਗੀ ਸੋਹਣੀ ਲੱਗਦੀ ਆ ਮੈਨੂੰ ਮੈਂ ਤੇ ਲਵਾਇਆ ਬਹੁਤ ਘੱਟ ਲੋਕੀ ਟਰਾਈ ਨਹੀਂ ਕਰਦੇ ਕੁਛ ਨਵਾਂ ਹਨਾ ਲੋਕਾਂ ਨੇ ਨਵੇਂ ਕੁਛ ਕਰਨ ਦੀ ਟਰਾਈ ਨਹੀਂ ਕੀਤੀ ਸਾਰੇ ਬੰਦੇ ਜਿਹੜੇ ਮਤਲਬ ਕ੍ਰੋਮ ਸੈਂਸਰ ਤੇ ਆਹ ਚੀਜ਼ ਜਾਲੀਆਂ ਜਿਹੜੀਆਂ ਜ਼ਿਆਦਾਤਰ ਲਗਵਾਉਂਦੇ ਆ ਪਰ ਇਹਦੇ ਨਾਲ ਲੁੱਕ ਜਿਹੜੀ ਬਹੁਤ ਸੋਹਣੀ ਹੁੰਦੀ ਆ ਪਤਾ ਨੂੰ ਦਿਖਾ ਵੀ ਦਿੰਦੇ ਇੱਕ ਤੇ ਲੱਗੀਆਂ ਵੀ ਹੋਈਆਂ ਤੇ ਬਾਕੀ ਹੁਣ ਸਟੀਅਰਿੰਗ ਇਧਰਲੀ ਸਾਈਡ ਤੇ ਇਹਦੇ ਹਲੇ ਵਿਚਾਲੇ ਕੁਛ ਲੱਗਣੀ ਐਡਮ ਸਪਿੰਡਰ ਲੱਗਣਾ ਬਾਈ ਤੇ ਕੱਲਾ 3600 ਹੀ ਲੱਗਣਾ ਸਪੂਰਨ ਲੱਗਣਾ ਠੀਕ ਹੈ ਕੱਲਾ 3600 ਘੁੰਮੂਗਾ ਬਾਈ ਇੱਥੇ ਠੀਕ ਹੈ ਬਾਜੀ ਤੇ ਕੀ ਰੇਟ ਜਿੱਦਾਂ ਆਪਣਾ ਸਟਾਰਟ ਕਿੰਨੇ ਕਿਤੋਂ ਹੋ ਜਾਂਦਾ ਸਟੀਅਰਿੰਗ ਬਾਈ ਬਾਜੀ ਆਪਣੇ ਕੋਈ 2200 ਤੋਂ ਸਟਾਰਟ ਹੋ ਜਾਂਦਾ ਸਟੀਅਰਿੰਗ ਬਾਜੀ ਠੀਕ ਹੈ ਤੇ ਜਿੱਦਾਂ ਹੁਣ ਇਹ ਹੈਵੀ ਚ ਬਣਿਆ ਹੋਇਆ ਵੀ ਕਾਫੀ ਮੋਟਾ ਸੰਗਲ ਇਹਨੂੰ ਲੱਗਾ ਹੋਇਆ 4000 ਤੱਕ ਬਾਈ ਜਾਊਗਾ ਜੀ ਠੀਕ ਹੈ ਜੀ ਤੇ ਇਧਰਲੀ ਸਾਈਡ ਤੇ ਇਹ ਵੀ 3500 ਦਾ ਹੋਊਗਾ ਬਾਜੀ ਠੀਕ ਹੈ ਇਹ ਨਾਰਮਲ ਜਿਹਾ ਹਨਾ ਤੇ ਸਪਿਨਰ ਤੋਂ ਹੀ ਹਰੇਕ ਚੀਜ਼ ਦਾ ਆਪਾਂ ਤੁਹਾਨੂੰ ਦਿਖਾਉਂਦੇ ਆ ਇਧਰ ਚੈੱਕ ਕਰੋ ਸਮੂਥ ਹੋਣਾ ਇਹ ਮਗਰ ਜਿਹੜੀ ਪਈ ਆਈਟਮ ਇਹ ਮਤਲਬ ਜੇ ਕਿਸੇ ਨੇ ਪੇਟੀ ਤੇ ਲਗਵਾਉਣੀ ਹੋਵੇ ਭਰਾਣੇ ਬੰਪਰ ਲੰਬਾ ਹੋਵੇ ਉੱਪਰ ਲਾਉਣ ਨੂੰ ਇਦਾਂ ਚੀਜ਼ ਜਾਂ ਛਤਰੀ ਛੁਤਰੀ ਤੇ ਮਤਲਬ ਉੱਪਰ ਜੋ ਰੂਫ ਤਿਆਰ ਕਰਨਾ ਉੱਥੇ ਲਗਵਾ ਲਓ ਠੀਕ ਹੈ ਬਾਈ ਠੀਕ ਹੈ ਤੇ ਇਧਰਲੀ ਸਾਈਡ ਤੇ ਵੀ ਤੁਸੀਂ ਦੇ ਸਕਦੇ ਆ ਬਹੁਤ ਡਿਮਾਂਡ ਸੀ ਭਾਜੀ ਆ ਚੀਜ਼ਾਂ ਦੀ ਆਪਾਂ ਪਿਛਲੇ ਜਿੰਨੇ ਮਰਜ਼ੀ ਉਨੇ ਮਿਲਣਗੇ ਠੀਕ ਹੈ ਤੇ ਇਹਨਾਂ ਦਾ ਰੇਟ ਵੀ ਜ਼ਰੂਰ ਦੱਸੋ ਤੇ ਇਹ ਚੀਜ਼ ਜ਼ਰੂਰ ਦੱਸਿਓ ਜਿੱਦਾਂ ਆਪਣੇ ਯੂਪੀ ਵੱਲੋਂ ਭਰਾ ਰਾਜਸਥਾਨ ਵੱਲੋਂ ਮੈਨੂੰ ਪਹਿਲਾਂ ਬਹੁਤ ਮੈਸੇਜ ਕਰਦੇ ਸੀਗੇ ਇਹ ਚੀਜ਼ ਦੇ ਲਈ ਸਪੈਸ਼ਲ ਭਾਈ ਜਿਹੜੀ ਆ ਚੀਜ਼ ਹੈ ਨਾ ਇਹਦਾ ਘੱਟੋ ਘੱਟ ਨਹੀਂ ਆਪਾਂ ਨੂੰ 1400 ਤੋਂ 1500 ਦੀ ਪਊਗੀ ਜਿਹੜੀ ਆਹ ਚੀਜ਼ ਆ ਠੀਕ ਹੈ ਆਉਂਦੀ ਆ 1000 ਰੁਪਏ ਦੀ ਬਾਈ ਅੱਛਾ ਜੀ ਉਹ ਚੀਜ਼ ਵੱਖਰੀ ਆ ਇੱਕ ਆਉਂਦੀ 800 ਦੀ ਆਉਂਦੀ ਉਹ ਚੀਜ਼ ਠੀਕ ਹੈ ਮਤਲਬ ਤਿੰਨ ਵੈਰਾਈਟੀਆਂ ਹੈਗੀਆਂ ਇਹਦੇ ਵਿੱਚ ਜਿਹੜੀ ਆ ਸਭ ਤੋਂ ਟੌਪ ਦੀ ਆ ਠੀਕ ਹੈ ਤੇ ਕੁਰੀਅਰ ਵਗੈਰਾ ਵੀ ਦੱਸ ਦੋ ਵੀ ਕਰ ਦੋਗੇ ਕਰ ਦਾਂਗੇ ਭਾਜੀ ਕਰ ਦੋਗੇ ਹਨਾ ਜੋ ਵੀ ਕੁਰੀਅਰ ਦੀ ਕਾਸਟ ਉੱਪਰ ਪਊਗੀ ਉਹ ਤੁਹਾਨੂੰ ਦੱਸ ਦੇਣਗੇ ਭਾਜੀ ਤੇ ਉਹ ਤੁਸੀਂ ਅਲੱਗ ਪੇ ਕਰ ਦਿਓ ਤੇ ਤੁਹਾਨੂੰ ਕੁਰੀਅਰ ਵਗੈਰਾ ਵੀ ਹੋ ਜਾਊਗਾ ਤੇ ਮੇਰੇ ਯੂਪੀ ਵੱਲੋਂ ਭਰਾ ਜਿਹੜੇ ਉਹਨਾਂ ਦੇ ਲਈ ਸਪੈਸ਼ਲ ਆਪਾਂ ਇਹ ਚੀਜ਼ ਦੱਸੀ ਹੈ ਕਿਉਂਕਿ ਮੈਂ ਪਿਛਲੀ ਵੀਡੀਓ ਜੋ ਫੋਰ ਦੀ ਆਪਾਂ ਭਾਈ ਦੇ ਨਾਲ ਕੀਤੀ ਸੀਗੀ ਤੇ ਇਹਨਾਂ ਦੀ ਬਹੁਤ ਉਦੋਂ ਡਿਮਾਂਡ ਆਈ ਸੀਗੀ ਇਸ ਕਰਕੇ ਆਪਾਂ ਇਹ ਜ਼ਰੂਰੀ ਦੱਸਿਆ ਤੇ ਇਧਰਲੀ ਸਾਈਡ ਵੀ ਸਟੀਅਰਿੰਗ ਤੁਸੀਂ ਦੇ ਸਕਦੇ ਆ ਤੇ ਆਹ ਚੀਜ਼ਾਂ ਭਾਜੀ ਕ੍ਰੋਮ ਦੇ ਵਿੱਚ ਸ਼ੀਸ਼ੇ ਕ੍ਰੋਮ ਚ ਆ ਕੇ ਨੇ ਸ਼ੀਸ਼ਾ ਚਾਹੀਦਾ ਹੋਵੇ ਕ੍ਰੋਮ ਚ ਮਿਲ ਜਾਊਗਾ ਬਾਈ ਟ੍ਰੈਕਟਰ ਕੀ ਰੇਟ ਆ ਭਾਜੀ ਇਹਨਾਂ ਦਾ ਸੈੱਟ ਹੀ ਹੋਣਾ ਨਾ ਇਹ ਸੈੱਟ ਕਿੰਨੇ ਦਾ ਪਊਗਾ ਜਿੱਦਾਂ ਆਪਾਂ ਨੂੰ ਦੋ ਸ਼ੀਸ਼ੇ ਦੋ ਸ਼ੀਸ਼ੇ ਬਾਈ ਦੇ ਦਾਂਗੇ ਯਾਰ 1000 ਰੁਪਏ ਦੇ ਦਾਂਗੇ ਤੁਹਾਨੂੰ ਮਤਲਬ 500 ਦਾ ਜੇ ਕਿਸੇ ਨੇ ਇੱਕ ਲਾਉਣਾ ਤਾਂ 500 ਦਾ ਇੱਕ ਪੈ ਜਾਊਗਾ ਹਨਾ ਠੀਕ ਆ ਤੇ ਬਾਕੀ AK-47 ਤੁਸੀਂ ਦੇ ਸਕਦੇ ਥੱਲੇ ਪਈਆਂ ਜਿੱਦਾਂ ਬਾਕਸ ਨੂੰ ਲਾਉਣ ਲਈ ਸਾਈਡਾਂ ਤੇ ਭਾਜੀ ਹਾਂਜੀ ਅੱਗੇ ਵੀ ਲਾਉਂਦੇ ਰਹੇ ਆ ਪੇਟੀ ਦੇ ਸਾਈਡ ਤੇ ਤੁਸੀਂ ਲਵਾ ਸਕਦੇ ਆ ਹਾਂਜੀ ਹਾਂਜੀ ਤੇ ਇਹ ਸਪੈਸ਼ਲ ਉਹ ਵੀਰਾਂ ਦੇ ਲਈ ਆ ਜਿਹੜੇ ਬਲੈਕ ਪੇਟੀ ਲਗਵਾਉਂਦੇ ਆ ਬਲੈਕ ਵਾਸਤੇ ਬਲੈਕ ਦੇ ਉੱਪਰ ਇਹ ਚੀਜ਼ ਲੱਗੀ ਹੋਈ ਬਹੁਤ ਘੈਂਟ ਲੱਗਦੀ ਆ ਤੇ ਆਹ ਸਟੀਅਰਿੰਗ ਤੁਸੀਂ ਚੈੱਕ ਕਰੋ ਜਰਾ ਇਧਰ ਜੈਟ ਲਾਈ GNW ਬਹੁਤ ਘੈਂਟ ਲੱਗੂਗਾ ਲੱਗਾ ਹੋਇਆ ਵੀ ਤੇ ਇੱਕ ਹੋਰ ਜਿੱਦਾਂ ਮੇਰੇ ਭਰਾ ਨੇ ਜਿਹੜਾ ਆਪਾਂ ਫਾਰਮ ਟਰੈਕ 60 ਸੀਗਾ ਉੱਤੇ ਵੀ ਆਪਾਂ ਇਦਾਂ ਦੀ ਕੁਝ ਚੀਜ਼ ਕੀਤੀ ਉੱਤੇ ਸੰਗਲੀ ਯੂਜ਼ ਕੀਤੀ ਸੀ ਇਹੀ ਸ਼ੇਪ 'ਚ ਹੈ ਨਾ ਤੇ ਇਹ ਤੇ ਇਹ ਚੀਜ਼ ਤਿਆਰ ਕੀਤੀ ਆ ਬਹੁਤ ਸੋਹਣੀ ਲੁੱਕ ਜਿਹੜੀ ਇਹਦੀ ਵੀ ਆਉਂਦੀ ਬਈ ਹਾਂਜੀ ਹਾਂਜੀ ਭਾਜੀ ਤੇ ਘੈਂਟ ਕੰਮ ਆ ਪੂਰਾ ਭਰਾ ਆਪਣੇ ਦਾ ਤੇ ਅੱਗੇ ਆਪਾਂ ਹੋਰ ਚੱਲਦੇ ਹਾਂ ਤੇ ਨਾਲ ਦੀ ਨਾਲ ਦਿਖਾਈ ਜਾਂਦੇ ਇੱਧਰ ਸ਼ੀਸ਼ਿਆਂ ਦੇ ਲਈ ਹੋਰ ਜੇ ਤੁਸੀਂ ਪਲੇਸਮੈਂਟਾਂ ਲਗਵਾਉਣੀਆਂ ਹੁਣ ਇਹ ਮਤਲਬ AK-47 ਵਗੈਰਾ ਉਹ ਵੀ ਤੁਹਾਨੂੰ ਮਿਲ ਜਾਣਗੀਆਂ ਇਹ ਜਿਹੜੀ ਭਾਈ ਛੋਟੀਆਂ ਆਹ ਪਏ ਆ ਸਪਿਨਰ ਦੇ ਸਟੀਅਰਿੰਗਾਂ ਦੇ ਸਟੀਅਰਿੰਗਾਂ ਦੇ ਆ ਹਨਾ ਠੀਕ ਆ ਵੀ ਸਟੀਅਰਿੰਗ ਦੇ ਸੀ ਵੀ ਸਪਿਨਰ ਦੇ ਸਟੀਅਰਿੰਗਾਂ ਦੇ ਆ ਭਾਜੀ ਠੀਕ ਆ ਤੇ ਬਾਕੀ ਜਿਹੜੇ ਮੋਰੇ ਰੇਸਾਂ ਪਈਆਂ ਆ ਟਾਇਰ ਵਾਲੀ ਰੇਸ ਵੀ ਹਨਾ ਤੇ ਇਹ ਵੀ ਕ੍ਰੋਮ ਚ ਮਿਲ ਜੂ ਕ੍ਰੋਮ ਚ ਹਾਂਜੀ ਕਿੰਨਾ ਖਰਚਾ ਕ੍ਰੋਮ ਚ ਇਹਦਾ ਆਪਾਂ ਨੂੰ ਪਊਗਾ ਭਾਈ ਪੂਰੀ ਫਿਟਿੰਗ ਕਰਕੇ 2400 ਦਾ ਲਾਵਾਂਗੇ ਭਾਜੀ ਫਿਟ ਫੁੱਟ ਇੱਥੇ ਕਰਕੇ ਸਾਰਾ ਹਨਾ ਜੇ ਉਹ ਤੁਸੀਂ ਕਾਲੀ ਜਿਹਾ ਆਉਂਦੀ ਆ ਰਿਜਨਲ ਜੋ ਕਰਦੇ 1500 ਰੁਪਏ ਚ ਫਿੱਟ ਕਰ ਦਾਂਗੇ ਠੀਕ ਆ ਤੇ ਜੇ ਕਿਸੇ ਨੇ ਲਗਵਾਉਣ ਜਿੱਦਾਂ ਲੈ ਕੇ ਜਾਣੀ ਹੋਵੇ ਜਾਂ ਮਤਲਬ ਕਿਵੇਂ ਲੈ ਕੇ ਜਾਣਾ ਉਹ ਆਪਣੀ ਫਿਟਿੰਗ ਕਰ ਸਕਦਾ ਭਾਈ ਜੇ ਇੱਥੇ ਆਉਣਾ ਆਪਾਂ ਫਿਟਿੰਗ ਕਰਕੇ ਦੇਵਾਂਗੇ ਜੇ ਇਦਾਂ ਲੈ ਕੇ ਜਾਣੀ ਹੈ ਕ੍ਰੋਮ ਵੀ 12-1300 ਦੀ ਦੇਵਾਂਗੇ 12-1300 ਦੀ ਠੀਕ ਹੈ ਭਾਈ ਠੀਕ ਹੈ ਤੇ ਬਾਕੀ ਉਹਨਾਂ ਕੋਲ ਉੱਥੇ ਆ ਜਾਣੀ ਗੱਲ ਵੀ ਸੰਗਲੀ ਜੀ ਵੀ ਪੈਂਦੀ ਹੁੰਦੀ ਨਾਲ ਉਹਦੇ ਬਾਕੀ ਨਾਲ ਸਾਰੀ ਫਿਟਿੰਗ ਕਰਨੀ ਪੈਣੀ ਹੈ ਕੋਈ ਬੰਦਾ ਹੋਊਗਾ ਤਾਂ ਕਰ ਲੂ ਠੀਕ ਹੈ ਭਾਈ ਠੀਕ ਹੈ ਤੇ ਸਟੀਅਰਿੰਗ ਆਪਾਂ ਤੁਹਾਨੂੰ ਸਾਰੇ ਦਿਖਾ ਦਿੰਨੇ ਆ ਤੇ ਬਾਕੀ ਤੁਸੀਂ ਭਾਈ ਨਾਲ ਕੰਟੈਕਟ ਕਰ ਲਿਓ ਤੇ ਮੇਨ ਸਟੀਅਰਿੰਗਾਂ ਦੇ ਆਪਾਂ ਤੁਹਾਨੂੰ ਰੇਟ ਵੀ ਦੱਸ ਦਾਂਗੇ ਬਾਕੀ 2200-2000 ਤੋਂ ਸਟਾਰਟ ਜਿਹੜਾ ਹੋ ਜਾਂਦਾ ਹੈ ਸਟੀਅਰਿੰਗ ਤੇ ਜੇ ਮੇਰੇ ਭਰਾ ਨੇ ਕਿਸੇ ਨੇ ਨਾਰਮਲ ਲਗਵਾਉਣਾ ਉਹ ਇਧਰਲੀ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਆ ਤੇ ਥੱਲੇ ਜਾਲੀ ਦੇਖੋ ਪਈ ਹੋਈ ਫੋੜ ਦੀ ਆ ਭਾਜੀ ਫੋੜ ਦੀ ਭਾਜੀ ਫੋੜ ਨੂੰ ਮਤਲਬ ਆਪਾਂ ਨਵਾਂ ਹੀ ਇਹ ਟ੍ਰੈਂਡ ਸੈੱਟ ਕੀਤਾ ਆਪਾਂ ਦੋ ਫੋੜ ਕੀਤੇ ਸੀ ਦੋਨੇ ਬਹੁਤ ਘੈਂਟ ਲੱਗਦੇ ਮੂਰੇ ਜਾਲੀਆਂ ਜਿਹੜੀਆਂ ਦੋਨਾਂ ਦੀਆਂ ਬਹੁਤ ਘੈਂਟ ਸੀ ਤੇ ਇੱਥੇ ਵੀ ਤੁਸੀਂ ਦੇਖ ਸਕਦੇ ਜਾਲੀ ਬਹੁਤ ਸੋਹਣੀ ਤੇ ਇੱਕ ਭਾਜੀ ਹੋਰ ਚੀਜ਼ ਉਹ ਵੀਡੀਓ ਥੱਲੇ ਨਾ ਕਮੈਂਟ ਆਇਆ ਸੀਗਾ ਕਿ ਫੋੜ ਹੀਟ ਹੋਣ ਲੱਗ ਪੂਗਾ ਜਾਂ ਇਦਾਂ ਉਦਾਂ ਤੇ ਆਪਾਂ ਮਤਲਬ ਇਹਦੇ ਵਿੱਚ ਥਾਂ ਕਾਫੀ ਛੱਡਿਆ ਹੋਇਆ ਵੈਸੇ ਹਵਾ ਲਈ ਹਨਾ ਜਾਣ ਨੂੰ ਤੇ ਪਰ ਇਦਾਂ ਆ ਵੀ ਜੇ ਮਤਲਬ ਹੀਟ ਹੂਟ ਦੀ ਪ੍ਰੋਬਲਮ ਜੇ ਆਪਾਂ ਨੂੰ ਲੱਗਦਾ ਆ ਤਾਂ ਆਪਾਂ ਉਸ ਹਾਂ ਨਾ ਵੀ ਉਦਾਂ ਚੀਜ਼ ਤਿਆਰ ਕਰ ਹੀ ਸਕਦੇ ਉਹ ਤੇ ਜਿੱਦਾਂ ਬਾਈ ਆਪਾਂ ਨੂੰ ਕਹੂਗਾ ਟ੍ਰੈਕਟਰ ਵਾਲਾ ਹਨਾ ਉਦਾਂ ਦੀ ਡਿਮਾਂਡ ਤੇ ਉਹਨਾਂ ਦੀ ਡਿਮਾਂਡ ਤੇ ਜਿਹੜੀ ਆਪਾਂ ਚੀਜ਼ ਤਿਆਰ ਕਰਦੇ ਹਾਂ ਅੱਜ ਕੱਲ ਜਿਹੜਾ ਫੋੜ ਆ ਬਾਈ
ਇਹ ਸਿਰਫ ਗੱਲ ਭਾਈ ਨੇ ਸਹੀ ਕੀਤੀ ਆ ਵੀ ਜਿਹੜਾ ਸ਼ੌਂਕ ਵਜੋਂ ਰਹਿ ਗਿਆ ਫੋਟੋ ਅੱਜ ਕੱਲ੍ਹ ਨਜ਼ਾਰਾ ਲੈਣ ਨੂੰ ਫੋਟੋ ਸ਼ੌਂਕ ਨੂੰ ਗਿਆ ਤੇ ਬਹੁਤ ਸੋਹਣਾ ਜਿੰਨਾ ਵੀ ਕੰਮ ਇੱਥੇ ਕੀਤਾ ਪਿਆ ਆਪਾਂ ਦਿਖਾਈ ਜਾਂਦੇ ਨਾਲ ਦੀ ਨਾਲ ਤੇ ਇਧਰਲੀ ਸਾਈਡ ਤੇ ਵੀ ਇੱਕ ਜਿਹੜਾ ਰਿਮ ਕੱਟ ਕੀਤਾ ਕੁਆਲਿਟੀ ਪੂਰੀ ਮਿਲੂਗੀ ਬਾਈ ਠੀਕ ਹੈ ਬਾਈ ਕੋਈ ਕਮੀ ਪੇਸ਼ੀ ਨਹੀਂ ਮਤਲਬ ਇਹ ਚੀਜ਼ 'ਚ ਮਿਲੂਗੀ ਕੋਈ ਕਹੀ ਆ ਮੈਂ ਗਰੰਟੀ ਦਿੰਦਾ ਪਰ ਮੈਂ ਕਹਿੰਦਾ ਮੈਂ ਗਰੰਟੀ ਨਹੀਂ ਦਿੰਦਾ ਪਰ ਮੈਂ ਕੁਆਲਿਟੀ ਪੂਰੀ ਦਊਂਗਾ ਠੀਕ ਹੈ ਉਹ ਬੰਦਾ ਜਿਹੜਾ ਗਰੰਟੀ ਇਦਾਂ ਭਾਜੀ ਗਰੰਟੀ ਜਾਂ ਤਾਂ ਗਰੰਟੀ ਆਪਣੇ ਸਿਰ ਤੇ ਆ ਬਾਈ ਚੀਜ਼ ਦੀ ਗਰੰਟੀ ਉਹ ਆਪਣਾ ਆਪਣੇ ਜਿੰਨਾ ਟਾਈਮ ਆਪਾਂ ਸਾਂਭ ਸਕਦੇ ਆ ਉਹਨਾਂ ਟਾਈਮ ਹੀ ਮਤਲਬ ਚੀਜ਼ ਚੱਲੂਗੀ ਜੇ ਹੁਣ ਆਪਣਾ ਮਤਲਬ ਇਹ ਕਹਿ ਦਈਏ ਵੀ ਆਪਾਂ ਧੋ ਕੇ ਤਾਂ ਉਦਾਂ ਹੀ ਛੱਡਤਾ ਟਰੇਟਰ ਉਹਨੇ ਖਰਾਬ ਕਰਨੀ ਕਰਨੀ ਕਰੋਮ ਬਾਈ 100% ਖਰਾਬ ਹੋਣੀ ਆ ਜੇ ਆਹ ਪਲੇਟ ਨੂੰ ਮੇਰੇ ਨੇ ਕਰੋਮ ਜੰਗਾਲ ਪਊਗਾ ਠੀਕ ਹੈ ਮੈਂ ਦੁਬਾਰਾ ਕਰਕੇ ਦਊਂਗਾ ਤੇ ਨਾਲੇ ਜੇ ਸਾਫ਼ ਹੋਣ ਵਾਲੀ ਸਾਫ਼ ਕਰਕੇ ਦਊਂਗਾ ਠੀਕ ਹੈ ਬਾਈ 2 ਸਾਲ ਦਾ ਕਹਿ ਦਿੰਦਾ ਬਾਈ 2 ਸਾਲ ਤੱਕ ਠੀਕ ਹੈ ਬਾਈ ਆਹ ਪਲੇਟ ਨੂੰ ਜੇ ਜੰਗਾਲ ਪੈ ਜਾਊਗਾ ਜੇ ਪੈ ਵੀ ਜਾਊਗਾ ਸਾਫ਼ ਵੀ ਕਰਕੇ ਦਊਂਗਾ ਠੀਕ ਹੈ ਤੇ ਬਾਕੀ ਬਹੁਤ ਮਤਲਬ ਅਸੈਸਰੀ ਪਈ ਆ ਇੱਥੇ ਵਿਜ਼ਿਟ ਕਰੋ ਤੇ ਜਿੰਨਾ ਵੀ ਸਮਾਨ ਤੁਸੀਂ ਚਾਹੋ ਜਿਹੋ ਜਿਹੀ ਮਰਜ਼ੀ ਚੀਜ਼ ਇੱਧਰਲੀ ਸਾਈਡ ਤੇ ਵੀ ਸਪਿਨਰ ਹੀ ਆ ਨਾ ਭਾਜੀ ਇਹ ਵੀ ਟਰਾਲੀ ਦੇ ਆ ਭਾਜੀ ਇਹ ਟਰਾਲੀ ਦੇ ਆ ਠੀਕ ਆ ਤੇ ਇੱਧਰ ਜੌਂਟੀਅਰ ਵਾਲੇ ਭਰਾਵਾਂ ਦੇ ਲਈ ਸਟੀਅਰਿੰਗ ਦੇ ਵਿੱਚ ਸਟੀਅਰਿੰਗ ਦਾ ਭਾਈ ਸਪਿਨਰ ਹਾਂਜੀ ਬਹੁਤ ਮਤਲਬ ਵੀ ਐਨ ਕਟਿੰਗ ਵਗੈਰਾ ਵੀ ਤੁਸੀਂ ਦੇ ਸਕਦੇ ਹੋ ਪੂਰੀ ਪ੍ਰੋਪਰ ਹੁੰਦੀ ਆ ਇਹ ਭਾਜੀ ਫਿਰ ਉਦਾਂ ਮਤਲਬ ਖਰਚਾ ਵੀ ਵੈਸੇ ਬਥੇਰਾ ਪੈ ਜਾਂਦਾ ਹੋਣਾ ਚੀਜ਼ਾਂ ਤਿਆਰ ਕਰਦੇ ਵੀ ਜੇ ਮਤਲਬ ਕਹਿਣ ਨੂੰ ਜਾਂ ਲੋਕਾਂ ਨੂੰ ਲੋਕਾਂ ਨੇ ਹੁਣ ਕਹਿਣਾ ਕਿ ਪੈਸੇ ਰੇਟ ਜ਼ਿਆਦਾ ਆ ਹਨਾ ਪਰ ਇਦਾਂ ਆ ਵੀ ਬਾਈ ਕੋਈ ਕੰਮ ਕੋਈ ਵੀ ਆ ਪੈਸੇ ਲਾਉਂਗੇ ਤਾਂ ਫਿਰ ਪੈਸਾ ਆਉਂਦਾ ਬਾਈ ਇਹ ਚੀਜ਼ਾਂ ਨੂੰ ਡਰਾਇੰਗ ਕਰਨ ਨੂੰ ਟਾਈਮ ਬਹੁਤ ਖੱਜਲ ਹੋਣਾ ਹਾਂਜੀ ਹਾਂਜੀ ਉਦਾਂ ਨਹੀਂ ਪਿਆਜ਼ ਚੱਕ ਤੇ ਬਾਕੀ ਭਾਈ ਮੈਨੂੰ ਦੱਸਦਾ ਵੀ ਜਿੱਦਾਂ ਮਤਲਬ ਜਿਹੜੇ ਕਟਿੰਗ ਵਗੈਰਾ ਕਰਦੇ ਹੋ ਘੰਟਿਆਂ ਦੇ ਹਿਸਾਬ ਨਾਲ ਹੀ ਪੈਸੇ ਲੈਂਦੇ ਆ ਹਨਾ ਕੰਮ ਦੇ ਹਿਸਾਬ ਨਾਲ ਪੈਸੇ ਨਹੀਂ ਲੈਂਦੇ ਵੀ ਘੰਟੇ 2 ਲੱਗੇ 3 ਲੱਗੇ ਜਿੰਨੇ ਵੀ ਘੰਟੇ ਲੱਗੇ ਉਸ ਹਿਸਾਬ ਨਾਲ ਪੈਸੇ ਆ ਤੇ ਬਾਕੀ ਇੱਧਰ ਜਾਲੀਆਂ ਇਹ ਭਾਜੀ ਜਿੱਦਾਂ ਮਤਲਬ ਜੇ ਕਿਸੇ ਭਰਾ ਨੇ ਜਿੱਦਾਂ ਲਗਵਾਉਣੀ ਹੋਵੇ ਉਹਦੇ ਤੇ ਅਲਟੀਨੇਟਰ ਵਗੈਰਾ ਤੇ ਹਨਾ ਹਾਂਜੀ ਹਾਂਜੀ ਠੀਕ ਹੈ ਚੈੱਕ ਕਰੋ ਕੁਆਲਿਟੀ ਪੂਰੀ ਮਿਲੂਗੀ ਹਰ ਇੱਕ ਚੀਜ਼ ਚ ਕੁਆਲਿਟੀ ਹੋਊਗੀ ਸਹੀ ਗੱਲ ਹੈ ਬਾਈ ਤੇ ਇਧਰਲੀ ਸਾਈਡ ਤੇ ਸਟੀਅਰਿੰਗ ਵੀ ਤੁਸੀਂ ਦੇ ਸਕਦੇ ਇਹ ਸਾਰੇ ਮਤਲਬ ਕੁਛ ਅਲੱਗ ਹੀ ਆ ਇਹ ਲੱਗ ਗਿਆ ਸਾਰੇ ਬਾਈ ਅੱਜ ਜਿਹੜੇ ਨਾਟਕ ਅੱਸ ਕੇ ਠੀਕ ਹੈ ਤੇ ਲੱਗ ਜਾਂਦੇ ਠੀਕ ਹੈ ਬਾਈ ਕੀ ਰੇਟ ਮਤਲਬ ਇਹਦਾ ਕੀ ਰੇਟ ਆ ਇਹ 4500 ਦਾ ਭਾਜੀ ਠੀਕ ਹੈ 4500 ਮਤਲਬ ਐਨ ਘੈਂਟ ਚੀਜ਼ ਆ ਵੈਸੇ ਕਿਉਂਕਿ ਅੱਗੇ ਜਿਹੜੀ ਆਪਾਂ ਚੀਜ਼ਾਂ ਦੇਖਦੇ ਆ ਚਲੋ ਵਿੱਚ ਨਟ ਦੀਦਾ ਰਹਿੰਦਾ ਹੈ ਜਾਂ ਕੁਛ ਨਾ ਕੁਛ ਹਨਾ ਤੇ ਇਹ ਹਾਂ ਦੇਖੋ ਕੁਛ ਨਵਾਂ ਹੀ ਆ ਮਤਲਬ ਉੱਪਰੋਂ ਲੁੱਕ ਜਿਹੜੀ ਬਹੁਤ ਘੈਂਟ ਇਹਦੀ ਆਉਂਦੀ ਬਈ ਪਰਲੀ ਸਾਈਡ ਤੇ ਤੀ ਦੇ ਸਕਦੇ ਉੱਤੋਂ ਪਰਲੀ ਸਾਈਡ ਤੇ ਨਾਟਕ ਅੱਸ ਕੇ ਬਾਅਦ ਸਾਰਿਆਂ ਦੇ ਵਿੱਚ ਨਾਟਕ ਅੱਸ ਕੇ ਤੇ ਉੱਪਰ ਕਵਰ ਵੀ ਲੱਗ ਜਾਣਾ ਇਹਨਾਂ ਦੇ ਇਧਰਲੀ ਸਾਈਡ ਤੇ ਵੀ ਤੀ ਦੇ ਸਕਦੇ ਆ ਤੇ ਆ ਇਹ ਕੀ ਚੀਜ਼ ਬਾਈ ਇਹ ਬਾਈ ਸਲਾਂਸਰਾਂ ਦੇ ਉੱਪਰ ਲਾਉਣ ਨੂੰ ਜਿਹਦਾ ਕੋਈ ਕਹਿ ਜਾਂਦਾ ਮੈਨੂੰ ਰਜਨਾਲ ਬੈਂਡ ਚਾਹੀਦਾ ਆ ਅੱਛਾ ਜੀ ਇੱਕ ਤਾਂ ਕੱਟ ਕੇ ਲਾ ਦਿੰਦੇ ਉਹ ਚੌਰਸੇ ਰਹਿ ਜਾਂਦਾ ਇਹ ਪੂਰੀ ਗਲਾਈ ਚ ਬੈਂਡ ਗਲਾਈ ਚ ਬਣਿਆ ਹੋਇਆ ਆਪੂਗਾ ਹਨਾ ਤੇ ਉਦਾਂ ਵੀ ਪੂਰਾ ਹੈਵੀ ਆ ਪੂਰਾ ਹੈਵੀ ਬਾਈ ਪੂਰਾ ਜਿਹੜੀ ਭਾਜੀ ਜਿੱਦਾਂ ਮਤਲਬ ਆਪਾਂ ਕਰੋ ਸੌਰੀ ਆਪਾਂ ਦੂਸਰੀ ਯੂਜ਼ ਕਰਦੇ ਆ ਸਟੀਲ ਯੂਜ਼ ਕਰਦੇ ਉਹਦੇ ਬਾਰੇ ਵੀ ਥੋੜਾ ਦੱਸੋ ਵੀ ਆਪਾਂ ਕਿਹੜੀ ਸਟੀਲ ਯੂਜ਼ ਕਰਦੇ ਇਹਦਾ 304 ਭਾਜੀ 304 ਵਧੀਆ ਉਹੀ ਆ ਸਭ ਤੋਂ ਸਭ ਤੋਂ ਵਧੀਆ ਉਹ ਫਿਰ 316 ਵੀ ਆਉਂਦੀ ਆ ਬਹੁਤ ਤਰ੍ਹਾਂ ਦੀ ਆਉਂਦੀ ਆ ਅੱਛਾ ਜੀ ਪਰ ਉਹਦੇ ਰੇਟ ਬਹੁਤ ਵੱਧ ਜਾਂਦੇ ਬਾਈ ਰੇਟ ਵੱਧ ਜਾਂਦੇ ਹਾਂਜੀ ਬਹੁਤ ਜ਼ਿਆਦਾ ਵੱਧ ਬਾਕੀ ਜੇ ਕੋਈ ਕਵੇ ਡਿਮਾਂਡ ਤੇ ਵੀ ਉਹੀ ਹਾਂ ਫਿਰ ਉਹ ਹੋ ਜਾਊਗਾ ਕੰਮ ਹੈ ਨਾ ਠੀਕ ਹੈ ਤੇ ਆਪਾਂ ਬੰਪਰ ਜਿੱਦਾਂ ਮਤਲਬ ਆਪਾਂ ਕਰਦੇ ਆ ਜਿੱਦਾਂ ਆਪਾਂ 32 ਇੰਚ ਦਾ ਜੇ ਬੰਪਰ ਆਪਾਂ ਵਗੈਰਾ ਤਿਆਰ ਕਰਦੇ ਆ ਕੀ ਰੇਟ ਰੂਟ ਉਹਦਾ ਵੀ ਪੈ ਜਾਂਦਾ ਜੇ ਤਾਂ ਸਟੀਲ ਦਾ ਕਰਨਾ ਹਾਂਜੀ ਜੇ ਪੂਰਾ ਸਟੀਲ ਦਾ ਹੀ ਹੋਵੇ ਸਟੀਲ ਤੋਂ ਭਾਈ ਆ 38,000-40,000 35,000 ਇੱਥੇ ਕ ਬਣੂਗਾ ਯਾਰ ਠੀਕ ਹੈ ਹਾਂਜੀ ਪੂਰਾ ਸਟੀਲ ਦਾ ਹੀ ਹੋਊਗਾ ਹੈ ਵੀ ਇੱਕ ਤਾਂ ਉੱਪਰ ਆਪਾਂ ਸ਼ੀਟ ਵੀ ਲਾਉਣ ਲਈ ਸੀਗੀ ਗੱਲ ਹਾਂਜੀ ਪਹਿਲਾਂ ਸ਼ੀਟ ਵੀ ਲਾਤੀ ਸੀਗੀ ਠੀਕ ਹੈ ਜਿਹੜਾ ਆਪਾਂ ਪਹਿਲਾਂ ਫੋਲਡ ਕਵਰ ਕੀਤਾ ਉਹ ਪੂਰਾ ਸਟੀਲ ਦਾ ਹੀ ਸੀ ਉਹਦਾ ਬੰਪਰ ਇੱਕ ਦੋ ਫੋਲਡ ਕੀਤੇ ਸੀਗੇ ਇੱਕ ਤੇ ਪੂਰਾ ਸਟੀਲ ਦਾ ਹੀ ਲਾਇਆ ਸੀਗਾ ਇੱਕ ਤੇ ਕਵਰ ਚੜਿਆ ਜੀ ਠੀਕ ਹੈ ਆਪਾਂ ਜਿਹੜਾ ਤੁਹਾਨੂੰ ਆਈ ਬਟਨ ਐਡ ਕਰ ਦਾਂਗੇ ਤੁਸੀਂ ਫੋਲਡ ਵੀ ਜਾ ਕੇ ਚੈੱਕ ਕਰ ਸਕਦੇ ਭਰਾ ਦੇ ਨਾਲ ਆਪਾਂ ਵੀਡੀਓ ਕੀਤੀ ਸੀ ਉੱਤੇ ਵੀ ਕ੍ਰੋਮ ਅਸੈਸਰੀ ਜਿਹੜੀ ਭਰ ਕੇ ਲੱਗੀ ਐਨ ਮਤਲਬ ਖਰਾ ਲੱਗਦਾ ਹੀ ਤਿਆਰ ਹੋਇਆ ਹੋਇਆ ਤੇ ਬਾਕੀ ਜਿਹੜੀ ਉੱਪਰ ਆ ਭਾਈ ਇਹ ਜਿੱਦਾਂ ਰੂਫ ਦੇ ਵਿੱਚ ਜੇ ਕਿਸੇ ਲਗਵਾਉਣਾ ਹੋਵੇ ਹਨਾ ਤੇ ਵਿਚਾਲੇ ਜਿੱਦਾਂ ਵੀ ਤੁਸੀਂ ਫੋਟੋ ਕੋਈ ਲਗਵਾਉਣੀ ਹੋਵੇ ਡਿਜ਼ਾਈਨ ਕੋਈ ਪਾਉਣਾ ਹੋਵੇ ਉਹ ਬਣ ਜਾਊਗਾ ਸਾਈਡਾਂ ਤੇ ਬਹੁਤ ਜਿੰਨਾ ਵੀ ਸਮਾਨ ਮਤਲਬ ਪਿਆ ਸਿਰੇ ਤੋਂ ਸਿਰਾ ਹੀ ਪਿਆ ਇੱਧਰ ਤੇ ਅਸੀਂ ਦੇ ਸਕਦੇ ਹੈਂਡਲ HMT 911 ਬਹੁਤ ਚੀਜ਼ਾਂ ਪਈਆਂ ਨਿੱਕੀਆਂ ਨਿੱਕੀਆਂ ਬਹੁਤ ਜ਼ਿਆਦਾ ਚੀਜ਼ਾਂ ਪਈਆਂ ਤੇ ਇੱਧਰ ਦੀ ਸਾਈਡ ਤੇ ਰੈੱਡ ਬੁੱਲ ਲਾਉਣ ਨੂੰ ਚੀਜ਼ ਬਣੀ ਪਈ ਹੈ ਠੀਕ ਹੈ ਸ਼ੀਸ਼ਾ ਨਹੀਂ ਲਾਉਣਾ ਕੋਈ ਚਾਹੁੰਦਾ ਠੀਕ ਹੈ ਰੈੱਡ ਬੁੱਲ ਰੱਖਦਾ ਇਹ ਮਤਲਬ ਜਿਹੜੇ ਮਤਲਬ ਮੇਰੇ ਭਰਾ ਸਨੈਪਚੈਟਾਂ ਵਾਲੇ ਤੇ ਇੰਸਟਾਗ੍ਰਾਮ ਵਾਲੇ ਹਨਾ ਜਿਨ੍ਹਾਂ ਨੇ ਦਿਖਾਉਣੀਆਂ ਇਹ ਚੀਜ਼ਾਂ ਉਹਨਾਂ ਦੇ ਲਈ ਸਪੈਸ਼ਲ ਚੀਜ਼ਾਂ ਆ ਤੇ ਬਹੁਤ ਲੋਗੋ ਨਿੱਕੇ ਨਿੱਕੇ ਪਏ ਆ ਇੱਧਰ ਤੁਸੀਂ ਦੇਖ ਸਕਦੇ ਆ ਵੀ ਜਿੰਨੀਆਂ ਚੀਜ਼ਾਂ ਬਹੁਤ ਆ ਜਾਣਗੇ ਹਲੇ ਯਾਰ ਹਾਂ ਹੁਣ ਨਵੀਆਂ ਨਵੀਆਂ ਚੀਜ਼ਾਂ ਹੁਣ ਹਾਂ ਬਸ ਸਹੀ ਗੱਲ ਹੈ ਤੇ 에ਅਰ ਕਲੀਨਰ ਤੁਸੀਂ ਦੇਖ ਸਕਦੇ ਆ ਛੋਟੇ ਵਾਲਾ ਵੱਡੇ ਵਾਲਾ ਦੋਨੇ ਪਏ ਆ ਤੇ ਬਿਲਕੁਲ ਛੋਟੇ ਵਾਲਾ ਵੀ ਜੇ ਕਿਸੇ ਨੇ ਯੂਜ਼ ਕਰਨਾ ਹੋਵੇ ਹਾਂਜੀ ਤੇ ਭਾਈ ਇਹ ਚ ਸਾਹ ਸੂਹ ਦੀ ਨਹੀਂ ਕੋਈ ਪ੍ਰੋਬਲਮ ਆਉਂਦੀ ਬਾਅਦ ਚ ਨਾ ਵੀ ਓਕੇ ਭਾਈ ਆ ਚੀਜ਼ਾਂ ਕਈ ਵੇਲੇ ਨਾ ਸਾਫ਼ ਕਰਨੀਆਂ ਪੈ ਜਾਂਦੀਆਂ ਜਿਹਦੇ ਝਾੜ ਦੇਵੇ ਜਾਂ ਗਰੰਟੀ ਨਾ ਬੰਦ ਦੇਵੇ ਠੀਕ ਹੈ ਕਈ ਵੇਲੇ ਕਰਨੀਆਂ ਪੈ ਜਾਂਦੀਆਂ ਕੋਈ ਟ੍ਰੈਕਟਰ ਨਹੀਂ ਹੁੰਦੀ ਹੈ ਸਫਾਈ ਮਤਲਬ ਮੰਗਦੀ ਹਰੇਕ ਚੀਜ਼ ਹੈ ਨਾ
ਸਪਿਨਰਾਂ ਵੱਲੋਂ ਤਾਂ ਮਤਲਬ ਕੰਮ ਸਿਰਾ ਹੀ ਆ ਪੂਰਾ, ਤੇ ਇੱਧਰਲੀ ਸਾਈਡ ਦੇ ਥੱਲੇ ਸਮਾਨ ਦੇਖੋ ਤੁਸੀਂ ਵੀ ਕਿੰਨੀਆਂ ਚੀਜ਼ਾਂ ਹਲੇ ਤਿਆਰ ਹੋਣ ਵਾਲੀਆਂ ਬਈ। ਇਹਦਾ ਇਦਾਂ ਆ ਵੇ, ਇਹ ਚ ਪਤਾ ਕੋ ਨਹੀਂ ਕਿਹੜਾ ਚੱਕ ਕੇ ਕਿੱਥੋਂ ਕਿੱਥੇ ਲਾਦਾ, ਇਦਾਂ ਕੱਟ ਹੋਈ ਜਾਂਦਾ। ਠੀਕ ਹੈ, ਬਾਕੀ ਜਿੱਦਾਂ ਐ ਆ ਵੀ ਤੁਸੀਂ ਇੱਥੇ ਆਓਗੇ ਤੁਹਾਨੂੰ ਇਹਨਾਂ ਚੋਂ ਕੋਈ ਚੀਜ਼ ਪਸੰਦ ਆ ਜਾਵੇ ਤੁਹਾਨੂੰ ਇਹ ਤਿਆਰ ਹੋ ਜੂਗੀ। ਬਹੁਤ ਇਹੋ ਜਿਹੀਆਂ ਚੀਜ਼ਾਂ ਪਈਆਂ ਜਿਹੜੀਆਂ ਮਤਲਬ ਵੀ ਆਪਾਂ ਹੁਣ ਨਿੱਕੀ ਨਿੱਕੀ ਚੀਜ਼ ਤੁਹਾਨੂੰ ਦਿਖਾ ਨਹੀਂ ਸਕਦੇ ਵੀ ਇਹੋ ਜਿਹੀਆਂ ਚੀਜ਼ਾਂ ਕਿੰਨੀਆਂ ਕੀ ਪਈਆਂ ਆ ਵੀ ਜਿਹੜੀਆਂ ਤੁਸੀਂ ਇੱਥੇ ਆ ਕੇ ਦੇਖ ਸਕਦੇ ਆ। ਤੇ ਇੱਧਰਲੀ ਸਾਈਡ ਤੇ ਪੂਰਾ ਸੈੱਟ ਤਿਆਰ ਹੋਇਆ ਪਿਆ ਭਾਜੀ। ਕੀ ਰੇਟ ਹੈ ਇਹਦਾ ਲਾਇਸੈਂਸਰ ਦਾ, ਮਤਲਬ ਪੂਰਾ ਕ੍ਰੋਮ ਚ ਜੇ ਕਿਸੇ ਨੇ ਲਗਵਾਉਣਾ ਹੋਵੇ? 3600 ਦਾ ਭਾਜੀ ਪੂਰਾ। 3600 ਦਾ ਠੀਕ ਹੈ। ਤੇ ਇਹ ਜਿੱਦਾਂ ਹੁੰਦਾ ਓਰੀਜਨਲ ਹੀ ਆ? ਓਰੀਜਨਲ ਆ ਭਾਜੀ, ਸਿਲੰਡਰ ਹੋਲਣ ਦਾ ਜੀ। ਠੀਕ ਆ। ਤੇ ਇੱਧਰਲੀ ਸਾਈਡ ਤੇ ਜਿਹੜਾ ਘੁੰਮਣ ਵਾਲਾ ਜਿਹਦੇ ਵਿੱਚ ਗਨ ਦੀ ਡਿਜ਼ਾਈਨਿੰਗ ਕੀਤੀ ਹੁੰਦੀ ਆ, ਇਹ ਕਿੰਨੇ ਦਾ ਪੈ ਜਾਂਦਾ ਆਪਾਂ ਨੂੰ? ਇਹ ਭਾਈ 3000 ਦਾ ਹੋਊਗਾ ਯਾਰ। ਠੀਕ ਆ। ਤੇ ਨਾਰਮਲ ਵਾਲੇ ਵੀ ਹੈਗੇ ਆ, ਇਹ ਚ ਰਿੰਗ ਵੀ ਨਿਕਲੂਗਾ? ਹਾਂਜੀ ਨਿਕਲੂਗਾ, ਇਹ ਚ ਰਿੰਗ ਵੀ ਨਿਕਲੂਗਾ ਹਨਾ। ਠੀਕ ਆ ਬਾਈ, ਠੀਕ ਆ। ਤੇ ਇੱਧਰਲੀ ਸਾਈਡ ਦਾ ਬਾਈ ਜਾਲੀਆਂ ਵਾਲਾ ਵੀ ਤੁਹਾਨੂੰ ਦਿਖਾ ਦਿੰਦੇ ਆ, ਇਹ ਜਚੂਗਾ ਉਦੋਂ ਪੂਰਾ ਜਦੋਂ ਕ੍ਰੋਮ ਚ ਪੂਰਾ ਲਾਇਸੈਂਸ ਹੋਊਗਾ। ਹਾਂ ਫੇਰ ਇਹ ਸਿਰਫ ਆਪਾਂ ਤੁਹਾਡੇ ਲਈ ਇੱਕ ਲਵਾਇਆ ਆ ਵੀ ਆਪਾਂ ਤੁਹਾਨੂੰ ਸਿੰਪਲ ਦਿਖਾ ਦਈਏ। ਤੇ ਕਿਉਂਕਿ ਨਿਊ ਹੋਲੈਂਡ ਵਾਲੇ ਭਰਾ ਜਿੰਨੇ ਵੀ ਆ, ਜ਼ਿਆਦਾਤਰ ਮੈਨੂੰ ਲੱਗਦਾ ਵੀ ਅੱਜ ਕੱਲ੍ਹ ਜਿੰਨੇ ਵੀ ਟਰੈਕਟਰ ਆ ਨਾ, ਹਰੇਕ ਬੰਦਾ ਨਿਊ ਹੋਲੈਂਡ ਦਾ ਹੀ ਲਾਇਸੈਂਸਰ ਲਗਵਾਉਂਦਾ ਪਿਆ ਉਹਨਾਂ ਦੇ ਉੱਪਰ ਹਨਾ। ਤੇ ਬਹੁਤ ਜ਼ਿਆਦਾ ਇਹ ਲਾਇਸੈਂਸਰ ਜਿਹੜਾ ਡਿਮਾਂਡ ਦੇ ਵਿੱਚ ਆ, ਇਸ ਕਰਕੇ ਆਪਾਂ ਇਹ ਚੀਜ਼ਾਂ ਵੀ ਤੁਹਾਨੂੰ ਦਿਖਾਈਆਂ ਸੀ ਵੀ ਕੁਛ ਨਵਾਂ ਵੀ ਟਰਾਈ ਕਰਿਆ ਕਰੋ, ਉਹਦੇ ਨਾਲ ਕੁਛ ਅਲੱਗ ਮਜ਼ਾ ਮਤਲਬ ਆਉਂਦਾ ਤੇ ਨਾਲੇ ਤੁਹਾਡੇ ਵੱਲ ਦੇਖ ਕੇ ਕਈ ਲੋਕਾਂ ਨੇ ਹੋਰ ਲਗਵਾਉਣੀ ਜਿਹੜੀ ਚੀਜ਼ ਜਚੂਗੀ ਹੈਨਾ। ਤੇ ਇੱਕ ਹੋਰ ਲਾਇਸੈਂਸਰ ਆਪਾਂ ਇਧਰਲੀ ਸਾਈਡ ਤੇ ਤੁਹਾਨੂੰ ਦਿਖਾ ਦਿੰਦੇ, ਇਹਨੂੰ ਹਾਰਲੇ ਟਾਈਪ ਵੀ ਕਹਿ ਦਿੰਦੇ ਆ ਜੇ ਕਿਸੇ ਨੇ ਲਾਉਣਾ। ਵਾਧੂ ਪਏ ਨੇ ਬਾਈ, ਦੱਸ ਦਿਓ ਕਿਸੇ ਨੂੰ। ਠੀਕ ਹੈ। ਕੀ ਰੇਟ ਜਿੱਦਾਂ ਇਹਦਾ ਪਊਗਾ ਆਪਾਂ ਨੂੰ? ਰੇਟ ਬਾਈ 4000 ਦੇ ਫਿੱਟ ਹੋਊਗਾ। ਠੀਕ ਹੈ। ਤੇ ਬਾਕੀ ਜਿਹੜੇ ਮਤਲਬ ਜਿਹੜੇ ਮੇਰੇ ਵੀਰਾਂ ਨੇ ਹੋਲਸੇਲ ਤੇ ਲੈਣਾ, ਉਹਨਾਂ ਨੂੰ ਥੋੜ੍ਹਾ ਲੈਸ ਹੋ ਜਾਊਗਾ। ਲੈਸ ਹੋਊਗਾ ਬਾਈ, ਉੱਪਰ ਥੋੜ੍ਹੇ ਜਿਹੇ ਪੀਸ ਜ਼ਿਆਦਾ ਲੈਣੇ ਪੈਣਗੇ ਉਹ। ਹਾਂਜੀ ਹਾਂਜੀ, ਇੱਕ ਦੋ ਪੀਸਾਂ 'ਚ ਨਹੀਂ ਘੱਟ। ਠੀਕ ਹੈ ਬਾਈ, ਠੀਕ ਹੈ। ਅਤੇ ਬਾਕੀ ਆਪਾਂ ਇਹ ਦੱਸ ਦਿੰਦੇ ਹਾਂ ਤੁਹਾਨੂੰ, ਕਿਉਂਕਿ ਭਾਈ ਨਾਲ ਵੀ ਗੱਲ ਕੀਤੀ ਚੰਗੀ ਹੁੰਦੀ ਅਤੇ ਤੁਸੀਂ ਵੀਡੀਓ ਮੇਰੇ ਭਰਾ ਜਿੰਨੇ ਵੀ ਦੇਖਦੇ ਵੀਡੀਓ ਨੂੰ ਪਿਆਰ ਦਿੰਦੇ, ਉਹਨਾਂ ਨੂੰ ਵੀ ਇਹ ਚੀਜ਼ਾਂ ਜਿਹੜੀਆਂ ਦੱਸਣੀਆਂ ਜ਼ਰੂਰੀ ਹੋ ਜਾਂਦੀਆਂ ਆ। ਅਤੇ ਬਹੁਤ ਅਸੈਸਰੀ ਜਿਹੜੀ ਪਈ ਆ ਇੱਧਰਲੀ ਸਾਈਡ 'ਤੇ, ਤੁਸੀਂ ਸਿੰਗਲ ਵਾਲੇ ਵੀ ਦੇ ਸਕਦੇ, ਸਪਿਨਰ ਥੱਲੇ ਪਏ, ਉੱਧਰ ਸਟੀਅਰਿੰਗ, ਉੱਧਰ ਉੱਧਰਲਾ ਟਰਮ ਪਟਰਮ, ਬਹੁਤ ਸਮਾਨ ਪਿਆ ਇੱਥੇ, ਜਿੰਨਾ ਕਹੋ ਵੀ ਉਨਾ ਘੱਟ ਆ। ਬਹੁਤ ਚੀਜ਼ਾਂ ਮਿਸ ਆਪਾਂ ਕਰ ਜਾਣੀਆਂ ਹਾਲੇ। ਅਤੇ ਇੱਧਰਲੀ ਸਾਈਡ 'ਤੇ ਜਿਹੜਾ ਸਪਿਨਰ ਦੀ ਅਸੈਸਰੀ ਵਗੈਰਾ ਹੁੰਦੀ ਆ ਉਹ ਸਾਰੀ ਪਈ ਆ ਇੱਧਰਲੀ ਸਾਈਡ 'ਤੇ। ਨਾਮ 3000 ਫੂਡ 3000 ਵਾਲਿਆਂ ਲਈ ਹੈਨਾ ਵੀਰੇ? ਹਾਂਜੀ 3000 ਲਈ। ਠੀਕ ਆ। ਅਮਨ ਦੀ ਬੈਚਿੰਗ, ਮਨ ਦੀ ਬੈਚਿੰਗ, ਕਿੰਨੀਆਂ ਬੈਚਿੰਗਾਂ ਵੀ ਪਈਆਂ। ਆਪਣਾ ਗੋਤ ਵੀ ਕੋਈ ਲਵਾਉਣਾ ਚਾਹੁੰਦਾ ਕੋਈ, ਜਿੱਦਾਂ ਆਪਣਾ ਗਿੱਲ, ਸਮਰਾ, ਬਰਾੜ, ਸਿੱਧੂ, ਗਰੇਵਾਲ, ਬਾਕੀ ਰਿਮ ਉੱਪਰ ਵੀ ਕਾਫੀ ਪਿਆ, ਉਹ ਉੱਪਰ ਵੀ ਪਿਆ, ਉਹ ਜਿੱਦਾਂ ਮੈਸੀ ਪੁਰਾਣੇ ਨੂੰ ਲੱਗਦੇ ਹੈ ਨਾ ਬਾਜੀ, ਮੈਸੀ ਪੁਰਾਣੇ ਫੋਰਡ ਨੂੰ ਵੀ ਲੱਗ ਜਾਂਦੇ ਇਹ ਬਾਜੀ। ਠੀਕ ਆ। ਬਹੁਤ ਅਸੈਸਰੀ ਪਈ ਆ ਤੇ ਬਾਕੀ ਸਮਾਨ ਤਾਂ ਬਹੁਤ ਪਿਆ, ਜਿੰਨਾ ਕਹੀਏ ਵੀ ਉਨੀ ਕਮੀ ਆ ਇੱਧਰ ਵੀ। ਭਾਈ ਆ ਕਾਹ ਤੁਸੀਂ ਦੱਸਦੇ ਹੈਂਡਲਾਂ ਦੇ ਬਾਰੇ ਵੀ ਹੈ ਨਾ, ਸਪਲੈਂਡਰ ਦੇ ਹੈਂਡਲ ਹੋਰ ਮੋਟਰਸਾਈਕਲਾਂ ਦੀ ਜਨਤਾ ਬਹੁਤ ਡਿਮਾਂਡ 'ਚ ਰੱਖਦੇ ਨੇ ਵੀ ਕੰਮ ਤੇ ਵੀ ਹੈਗੀ ਉਹ ਸਾਨੂੰ ਮਿਹਨਤ ਬਹੁਤ ਦੀ ਮਿਹਨਤ। ਹਾਂਜੀ, ਟਾਈਮ ਨਹੀਂ ਲੱਗਦਾ। ਤੇ ਬਾਕੀ ਕੰਪਰੈਸ਼ਰ ਵਗੈਰਾ ਹੋਰਨਾਂ ਦੀ ਫਿਟਿੰਗ ਪ੍ਰੋਪਰ ਇੱਥੋਂ ਹੋ ਕੇ, ਮਤਲਬ ਜੇ ਕਿਸੇ ਨੇ ਕਰਵਾਉਣੀ ਹੋਵੇ ਸਾਰੀ ਫਿਟਿੰਗ ਹੋ ਜੂਗੀ, ਪੂਰੀ ਓਰੀਜਨਲ ਫਿਟਿੰਗ ਹੋਊਗੀ। ਠੀਕ ਆ। ਜਿੱਦਾਂ ਕੋਈ ਬਾਹਲਾ ਬੰਦਾ ਸ਼ੌਕੀਨ ਹੋਵੇ ਉਹਨੇ ਕੰਪਰੈਸ਼ਰ ਵੀ ਕਰੋਮ 'ਚ ਕਰਾਉਣਾ ਹੋਵੇ, ਹੋ ਜਾਂਦਾ ਔਖਾ ਕੰਮ? ਹੋ ਜਾਊਗਾ, ਉਹਦਾ ਔਖਾ ਥੋੜ੍ਹਾ ਕੰਮ ਹੈ ਨਾ, ਹੋ ਜਾਊਗਾ ਜੇ ਕਰਨਾ। ਠੀਕ ਆ। ਮਤਲਬ ਇੱਦਾਂ ਨੀਗਾ ਕਿ ਜੇ ਤੁਸੀਂ ਬਲੈਕ 'ਚ ਲਾਉਣਾ ਚਾਹੋ ਜਾਂ ਕ੍ਰੋਮ 'ਚ ਵੀ ਲਾਉਣਾ ਚਾਹੋ, ਚੀਜ਼ ਤੁਹਾਨੂੰ ਕੋਈ ਵੀ ਆ, ਕਿਸੇ ਚੀਜ਼ ਤੋਂ ਨਾ ਨੀਗੀ, ਨਾ ਨਹੀਂ ਟਾਈਮ ਚਾਹੀਦਾ ਬਸ, ਨਾ ਕਿਸੇ ਚੀਜ਼ ਤੋਂ ਨਹੀਂ ਵੀ, ਜਿਹੜੀ ਵੀ ਚੀਜ਼ ਤੁਸੀਂ ਕਹੋ ਤੇ ਉਹੀ ਤੁਹਾਨੂੰ ਇੱਥੋਂ ਮਿਲ ਜੂਗੀ, ਤਿਆਰ ਹੋ ਜੂਗੀ। ਟਾਈਮ ਦੇ ਦਿਓ ਥੋੜ੍ਹਾ ਜਿਹਾ ਭਾਜੀ ਨੂੰ, ਕੋਈ ਵੀ ਚੀਜ਼ ਚਾਹੋ ਤਾਂ ਉਹ ਡਿਮਾਂਡ 'ਤੇ ਤੁਹਾਨੂੰ ਤਿਆਰ ਕਰ ਦੂਗਾ। ਬਾਕੀ ਘੈਂਟ ਵੀਡੀਓ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਅਸੈਸਰੀ ਤੁਹਾਨੂੰ ਭਰਾ ਦੀ ਕਿਹੋ ਜਿਹੀ ਲੱਗੀ ਉਹ ਵੀ ਜ਼ਰੂਰ ਕਮੈਂਟ ਕਰਨਾ ਆ। ਨਵੇਂ ਨਵੇਂ ਅਪਡੇਟ ਜਿੰਨੇ ਵੀ ਆਉਂਦੇ ਰਹਿਣਗੇ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਪੋਰਟ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸਬਸਕ੍ਰਾਈਬ ਵੀ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ। ਜੇ ਤੁਸੀਂ ਸਪੋਰਟ ਕਰੋਗੇ ਫਿਰ ਹੀ ਆਪਾਂ ਨਵੀਆਂ ਵੀਡੀਓ ਜਿਹੜੀਆਂ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਲਈ। ਅਤੇ ਜੇ ਵੀਡੀਓ ਘੈਂਟ ਲੱਗੀ ਲਾਈਕ, ਸ਼ੇਅਰ, ਕਮੈਂਟ ਕਮੈਂਟ ਜ਼ਰੂਰ ਕਰਨਾ ਕਿ ਆਪਣੇ ਭਰਾ ਦਾ ਕੰਮ ਕਿਹੋ ਜਿਹਾ ਲੱਗਾ। ਅਤੇ ਨਵੇਂ ਨਵੇਂ ਸੱਪ ਆਪਾਂ ਤੁਹਾਡੇ ਲਈ ਕੱਢ ਕੇ ਲੈ ਕੇ ਆਉਂਦੇ ਰਹਾਂਗੇ। ਅਤੇ ਉਮੀਦ ਕਰਦੇ ਕਿ ਵੀਡੀਓ ਘੈਂਟ ਲੱਗੀ। ਥੈਂਕ ਯੂ ਜੀ।